एआरपी 1550 एएम ते तुहाडा स्वागत है। मैं तुहाडा मेजबान हरजीत सिंह गिल। 12:33 होए ने ते 10 दिसंबर का दिन है, वरा 2021 का शुक्रवार है। 25 मगर नानखे समत 553 निघा हार्दिक स्वागत है जी। अज की लोक सभा दे विच अहम घटनावां गल्लां बातां गीत संगीत सुलग दे मसलियां ते गलबात होएगी। पहले हिस्से दे विच खास खबरां, खास खबरां तों बाद अज आपां गलबात करनी है किसान मोर्चे दी। किसान मोर्चा किवें गया ते किस तरह किसान मोर्चे दा अज अंत हो रहा है, घरां नूं मुड़ रहे ने बजुर्ग कल नूं, उत्थे की जिहड़ा जाके बनाया ते किस तरह दे आले दुआले लोग प्रभावित होए, इहदे विचों किहड़ी मानसिकता उभरी, की भविख दे विच अक्स कौम दा जिहड़ा उह किस पासे नूं जाऊ, मुड़के कितने 84 वांगू कोई अहिजा दिन आ जावे कोई माण दिता जाऊ बई इह तां यार दस्तारा आले आ करदे रहे आ। सारे कोविड दे विच लंगरां तों लैके ऑक्सीजन दे लंगरां तों लैके ते सिलंडरां तों लैके ते एक साल दा आ जिहड़ा समां सी इह इहदे बाद पंजाब दी राजनीति। अज मेरा पिंड मेरे खेत दे विच अज गल इह चलणी है कि किधर नूं कहानी जाऊ ते की जिहड़ी है असल कहानी इहदे विच की होई। 1-844-247-1550-1855-0 जिगर ना फूक हुंदे टायरा कोलों पुछ ली, खुंडकां दी अग अडवैरा कोलों पुछ ली। जिगरे ना फूक हुंदे टायरा कोलों पुछ ली, खुंडकां दी अग अडवैरा कोलों पुछ ली। ढहिंदे तख्तां दे सामे कला किवें चढ़दी ए, रौ रास जपजी दे दोहे पैरां कोलों पुछ ली। रह रास जपजी दे दोहे पैरां कोलों पुछ ली, सवा सवा सेर दे तां खड़के सी खंडे, कसूर कंधार दियां शहरां कोलों पुछ ली। नलुए अकाली आलू वाली ते दीप सिंह किंज वरदे सी डोगरे, जो कैरां कोलों पुछ ली। पंथ दियां नीहां किन्ने सीस लगी जाने, पंथ दियां नीहां किन्ने सीस लगी जान, हाले कले कले निकलदियां फैरां कोलों पुछ ली। गली बाती भुल के सरहंद भुल जाई ना, जिंदा मूहरे मौत दियां खैरां कोलों पुछ ली। खैरां मार ठोकरां ओह किंज कूच कर गए, साहिब दियां फजंदा दियां पैरां कोलों पुछ ली। इट नाल इट सुन बंदा इको चेते आवे, वैरागी दियां निभदियां वैरां कोलों पुछ ली। वैरागी दियां निभदियां वैरां कोलों पुछ ली, जिगरे ना फूक हुंदे टायरां कोलों पुछ ली, खुंदकां दी आग अडवैरां कोलों पुछ ली। ढहिंदे तख्तां दे सामे कला किवें चढ़दी ऐ, रौ रास जपजी ते दोहे पैरां कोलों पुछ ली। मनवीर सिंह गरेवाल जड़हेड़ी लिखदा है, बड़ियां खबरां जिहड़ियां कम्युनिटी च अज चल रहियां ने उह इह है कि मेयर डग मकलम दी दे उपर पबलिक मिसचीफ दे चार्जेस लग्या। हले इहनूं प्लीज समझो लाइना दे विच, बड़ी बरनो उडनी आथण तक ते बहुत खुशी कईआं नूं होणी है, पार्टियां भी होणगीआं अज, पर जद निजी तौर ते किते साड़ा होवे, साड़े तों पहलां किसे व्यक्ति विशेष दा कम्युनिटी नूं जां सिटी नूं कुछ जिहड़ा उहदे टाइम स्पेंड कीता होवे, कुछ भी कीता होवे जिंदगी दे विच, इक सड़क तों दूजी सड़क तक इक राइड दित्ती होवे, बंदा नहीं भुलदा। तो इह कोर्ट सिस्टम दे विच कानून दे विच चार्जेस लगने अलग चीज ने, कन्विक्ट होना अलग चीज है, दो चीजां ने। बहुतां दे चार्जेस लगदे ने, कतल दे केस चों लोक बरी हो जांदे आ ਤੁਹਾਡੇ ਸਾਹਮਣੇ। ਆ ਪਿਛਲੇ ਦਿਨ ਕੀਤਾ ਨੀ ਮੁੰਡਾ ਬਰੀ, ਸ਼ਰਿਆਮ ਏਅਰਬੁਸ਼ ਮਾਸਟਰ ਲੈ ਕੇ ਅਮਰੀਕਾ ਦੇ ਵਿੱਚ ਬੰਦੇ ਮਾਰਤੇ ਉਹਨੇ, ਕਾਲੇ ਦੋ ਚੜ੍ਹਦੀ ਬਰੇਸ ਦਾ ਛੱਡਤਾ ਜਿਊਰੀ ਨੇ, ਉਹ ਕਹਿੰਦਾ ਮੈਨੂੰ ਮਾਰ ਲੱਗੇ ਮੇਰਾ ਘਰ ਸਾੜਨ ਲੱਗੇ ਤੇ ਛੱਡਤਾ। ਸੋ ਇਹ ਚਾਰਜਸ ਜਿਹੜੇ ਨੇ ਇਹਦਾ ਹੁਣ ਰੌਲਾ ਇਹਨੂੰ ਸਮਝੋ। ਪਹਿਲੀ ਤਾਂ ਗੱਲ ਇਹ ਹੈ ਵੀ ਇਹ ਗੱਲ ਜਿੱਥੋਂ ਚੱਲੀ ਆ ਆਰਸੀਐਮਬੀ ਤੇ ਸਰੀ ਪੁਲਿਸ ਸਰਵਿਸ ਦੀ ਚੱਲੀ ਆ। ਸਰੀ ਪੁਲਿਸ ਸਰਵਿਸ ਦੀ ਜਿਹੜੀ ਆਪਣੀ ਪੁਲਿਸ ਆ ਉਹਦੀ ਜ਼ਰੂਰਤ ਕਿਹਨੂੰ ਪਈ?
एक थोड़ा जा मैं एक गल कहनी चाहना है। मेयर मकलम जद दे चिरां दा इको रेंचर च रहिंदा है, क्रेसेंट बीच ते ही रहिंदा, ते साउथ सरी च गोलियां ने मित्रों चलदियां, गोलियां चलदियां न्यूटन दे विच, गारा नूं अग लग गया न्यूटन दे विच, दो जवाक शरेआम दिन दे विचों चक के 2018 च लै जांदे ने, उह न्यूटन च लैके गए सी। उहदे ते लोक इकट्ठे होए, लोकां ने एक गल कर दित्ती, वेकअप सरी दे इकट्ठ दे विच वरदे आ औलियां च गोलियां दे विच, ये भाई सानू अपनी पुलिस चाहिए। और किते भी कनेडा दे विच मॉडल नहीं है एडे वड्डे शहर दे विच जिथे म्यूनसिपल पुलिस ना हो। गुआंढी देश शहर की गल करते ना भी डेल्टा साहब सेफ है, डेल्टा सेफ है। सो उस ते राजनीति ये नहीं, पहला भी 15 वरे पहला भी मेयर मकलम ने कोशिश की थी मैं सरी पुलिस बनाने। हुण जद उन्हां दा निजी तौर पर कन्फलिक्ट हो गया, हुण की पारसी एमपी वाला ग्रुप जिथे जी करता सी मेयर नूं घेरदा सी, आइवन स्कॉट उन्हें घेर के खड़ जांदे, एक लोकल गवर्नमेंट का हैड है मेयर मकलम, ते आर सी एम पी वाले रखण वाले दर दर तुरे फिरदे, दस्तखत ना करा सके, 10% बंदयां ने साइन नहीं कीते, नाले सीधे साइन आप करा सी, थर्ड पार्टी कराउंदी साइन तां मन दे आप करा रहे सी जाके, फिर भी लोगों ने दस्तखत नहीं कीते वी असीं रेफरेंडम वगैरह कराउणा, सानू साडी पुलिस चाहीदी जिहदा इंचार्ज जिहदा हैड मेयर होवे, जिहदा एक कमिशन होवे, कमिशन ते बंदे बैठदे होण, ते लोकल पुलिस का चीफ जिहड़ा उह सानू जवाबदेह होवे। होया कद जद बिल्कुल नक तो पानी उपर जा जड़ा छाल मारी लोगों ने, तो ये नौ से वोटा पा के जताइया, मेयर ने जिहड़ी गल की खड़ गया, खड़ गया, निजी दुश्मनी च गल चले गई, निजी दुश्मनी च गल चले गई, ग्रुप जिहड़ा उन्हों घेरन लग गया। जद वह घेरन लग्या तो इत्थे फिर गल चली जिहदे ते मेयर ने कंप्लेंट की थी, एक इस्त्री ने उहदे ते कार उहदे पैर ते चढ़ाती, जदों 32 ते 152 ते अपने 7 फूट दी पार्किंग दे विच ग्रोसरी करन जा रहा सी। बस इत्थों गल चली आ, जद उहने कंप्लेंट कीती, कंप्लेंट उहदी है आर सी एम पी ने चैक करनी सी, सितंबर 4, 2021 दी गल है, ते उहदे बाद उन्हें कहा भी मस्टैंग है जिहड़ी वह गड्डी चला रहे से उन्हें बॉक्स किया, बॉक्स करने तो बाद उहदे गड्डी जिहड़ी उहदे पैर ते चढ़ाती, पुलिस ने इनवैसटीगेशन की, उत्थे कैमरे होणगे, आर सी एम पी ने अपने तौर पर इनवैसटीगेशन की, उन्होंने चार्ज लाते भी जनतक फंडा की दुरवरतों हुई है इहदे च, पबलिक मिसचीफ का यह है भी क्रिमिनल कोड ऑफ कैनेडा जिहड़ी आ धारा सैक्शन 140 दे थले, ते कोई जिहड़ा झूठ बोलता है बंदा है तां उहदे झूठ बोलण दे लई जिहड़े रिसोर्स वरते जांदे आ उह पबलिक उहनूं इनवैसटीगेट करन लई उह रिसोर्स नूं पबलिक मिसचीफ कहिंदे, मिसलीड करना, उहदे बाद पीस अफिसरस नूं इनवैसटीगेट करना, पीस अफिसरस दे विच पुलिस भी आ सकदी आ, सीबीएसए भी आ सकदी आ, पीस अफिसर पुलिस अफिसर, ते जां झूठी झूठा बयान देना कोई किसी नूं के किसी ने वह बयान सही ना होना, फॉल्स स्टेटमेंट होना, किसी नूं दोषी करना कि उसने आ गलत किया, ते इहदियां अलग अलग धारावां ने पर सैक्शन 140 है। अच्छा हुण इहदे ते चार्जिज, चार्जिज तो बाद केस चलूगा, केस दे विच जो कमिट हुंदे ने तां इसनूं मन्निया जाएगा, पर पब्लिक नूं सुनण वाले ने जिहड़े जिहड़े भी किसे पासे ने, पासे जिहड़े मर्जी रहो तुसीं, आ जिथे दा तुहाडा मन बणिया उह तुसीं मन जिहड़ा उह तुहाडा बणिया होया जिहदी भी तुसीं मदद करदे हो, पर इस इशू एक है भी निजी जे कोई चीज हो गए भी निजी कोई लाभ सी भी निजी कोई लौट का रौड़ा सी उस लेडी नाल पैसों धेलिया का रौला सी ते उसने आके गड्डी चढ़ाई पर मेयर ने गलती बोली गलत स्टेटमेंट दिती तां चार्ज किए ने हुण उहदे विच इशू इको ही आ भी किहदी काहदे करके रौला पिया रौला की सी
रौला यह सी भी चीफ द आर सी एम पी उन्होंने रौला सी भी आर सी एम पी हक आला ग्रुप यह चाहता सी कि इतने आर सी एम पी रहे मेयर बजिदा के मैनू वोटा पा के लोगों ने सरी पुलिस सर्विस बनाने शहर की पुलिस बनाने लिए यह है वोटा अक्तूबर च ने उन्होंने राजनीति के उपर की फर्क पैंदा की कहानी जड़ी की होएगा उस दिन वो हस्पताल गए ने एक्सरे होया एक्सरे तो बाद उन्होंने रिपोर्ट की है भी मैं टफ है एथलैटिक है मैं पैडल बोर्ड करता रहा बहुत मैं बहुत तैरता रहा फिर सरी जड़ी आर सी एम पी ने यह जड़ी इन्वेस्टिगेशन की उस इन्वेस्टिगेशन दे विच्चों ये गल नहीं हो सकती जड़े अपोजिशन वाले सी मरले स्कॉट वो कह रहे सी कि जे पैर ते उपर दी हैवी कार निकल जे तुर नहीं सकता ते हुण किवें देखी है पुलिस ने कित्थे दी कार निकली है किवें निकली है किन्नी क निकली है ये तो हुण कोर्ट दे विच आर सी एम पी अपना दसेगी कराउण वाले ते मेयर मुकलम दे वकील अपनी गल दसे ते इहदे इहे इत्थे ही कहानी है इतो अगे उसनू उन्होंने हुण जिहड़ा जिहड़े उन्होंने विरोधी ने वो यही कह रहे ने कि मैकलम हुण सरी दी कौंसल ब्रेंडा लॉक की कह रही है वो कहिंदी वी वेरी डिस्टर्बिंग ते कंसर्निंग है मैकलम नू स्टैप डाउन करना चाहिए ते वो तो बाद अपने रिक्यूज उन्होंने करना चाहिए लोगों की ऑनेस्टी च रहे लोगों की यह कहानी रहे ते सारे जेडे ने ब्रिंडा लॉक ने कहा ऑनरेबल टिंगा रिजाइन कर ली हुण मेयर रिजाइन कर दे या नहीं कर दे यह समा दसू वो मेयर नू पता गल एथिक्स की जे करिए एथिक्स की ने एथिक्स की तो मंग यह भी है कि जेडिया मदा ते जेडिया गल्ला ते तुसी लोकां तो वोटा लैके जिते होवो जेड़ा तुहाडा प्लेटफॉर्म होवे जिहदे ते वोटा पाईआं होवो ते नौकरी दी भाल दे विचों होवो वी नौकरी लख डालर दी मिल जावे ਉਹ ਮੱਦਾਂ ਤੋਂ ਜਿੱਤਣ ਤੋਂ ਬਾਅਦ ਪਿੱਠ ਕਰਨੀ ਉਹ ਵੀ ਐਥਿਕਸ ਦੇ ਵਿੱਚ ਆਉਂਦਾ ਲੋਕਾਂ ਦੀਆਂ ਮੰਗਾਂ ਤੇ ਜਿਹਦੇ ਤੇ ਵੋਟਾਂ ਪਾਈਆਂ ਉੱਥੇ ਖੜ ਜਾਣਾ ਉਹ ਵੀ ਐਥਿਕਸ ਦੇ ਵਿੱਚ ਆਉਂਦਾ ਉਹ ਇਹ ਸਿਰਫ ਤੇ ਸਿਰਫ ਚਾਰਜਸ ਨੇ ਜਦ ਤੱਕ ਕੋਰਟ ਵੱਲੋਂ ਉਹਨਾਂ ਨੂੰ ਗਿਲਟੀ ਜਿਹੜਾ ਕਰਾਰ ਨਹੀਂ ਦਿੱਤਾ ਜਾਂਦਾ ਕਨਵਿਕਟ ਨਹੀਂ ਕੀਤਾ ਜਾਂਦਾ ਹੀ ਇਜ਼ ਇਨੋਸੈਂਟ ਸਾਰਿਆਂ ਨੂੰ ਆਪਾਂ ਐਂ ਕਹਿੰਦੇ ਹਾਂ ਮੈਨੂੰ ਯਾਦ ਆ ਟੈਕਸੀ ਚਲਾਉਂਦੇ ਹੁੰਦੇ ਸੀ ਜਦ ਏਅਰ ਇੰਡੀਆ ਬੰਬਿੰਗ ਦੇ ਵਿੱਚ ਮਲਕ ਤੇ ਬਾਗੜੀ ਫੜੇ ਦੋਨੇ ਹੀ ਹਰ ਦੂਜਾ ਬੰਦਾ ਬਹਿੰਦੀ ਸਰਦਾੜੀ ਕੇਸ ਵਾਲੇ ਕਰਕੇ ਪੁੱਛਦਾ ਵੀ ਤੈਨੂੰ ਪਤਾ ਕੀ ਹੋਇਆ ਉਹ ਕੀ ਕਹਿਣਾ ਇੱਕੋ ਹੀ ਗੱਲ ਕਹਿੰਦੇ ਸੀ ਵੀ ਉਹ ਫੜੇ ਹੋਏ ਨੇ ਜਦ ਤੱਕ ਉਹ ਕਨਵਿਕਟ ਨਹੀਂ ਹੁੰਦੇ ਦੇ ਆਰ ਇਨੋਸੈਂਟ ਸੋ ਇਸੇ ਤਰ੍ਹਾਂ ਮੇਅਰ ਨੇ ਕਿਸੇ ਨੂੰ ਦੇ ਗੋਲੀ ਨਹੀਂ ਮਾਰੀ ਕਿਸੇ ਦੇ ਘਸੁੰਨ ਨਹੀਂ ਮਾਰਿਆ ਕੋਈ ਚੋਰੀ ਨਹੀਂ ਕੀਤੀ ਪਬਲਿਕ ਫੰਡਾਂ ਦੀ ਕੋਈ ਚੋਰੀ ਨਹੀਂ ਕੀਤੀ ਯੈਸ ਪਬਲਿਕ ਮਿਸਚੀਫ ਇਹ ਕਿਹਾ ਜਾਂਦਾ ਵੀ ਝੂਠ ਬੋਲ ਕੇ ਕੋਈ ਕਿਸੇ ਨੂੰ ਚਾਰਜ ਕਰਾਉਣ ਦੀ ਕੋਸ਼ਿਸ਼ ਜਾਂ ਕਿਸੇ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਪਬਲਿਕ ਦੇ ਫੰਡਸ ਜਿਹੜੇ ਵਰਤਣ ਦੀ ਗੱਲ ਇਹਨੂੰ ਪਬਲਿਕ ਮਿਸਚੀਫ ਕਹਿੰਦੇ ਪਬਲਿਕ ਮਿਸਚੀਫ ਜਿਹੜਾ ਉਹ ਹੁਣ ਕਦ ਇਹਦੀਆਂ ਲੱਗਦੀਆਂ ਨੇ ਆਪਣੀਆਂ ਕਦ ਕੋਰਟ ਡੇਟ ਆਉਂਦੀ ਆ ਕਦ ਇਹ ਕੇਸ ਹੁੰਦਾ 22 ਅਕਤੂਬਰ ਦੀ ਇਲੈਕਸ਼ਨ ਤੋਂ ਪਹਿਲਾਂ ਮੇਅਰ ਕੀ ਡਿਸਾਈਡ ਕਰਦਾ ਹੈ ਉਹ ਸਮਾਂ ਦੱਸੇਗਾ ਪਰ ਸ਼ਹਿਰ ਦੇ ਲਈ ਮੇਅਰ ਨੇ ਕੀ ਕੀਤਾ ਹੈ ਉਹ ਸ਼ਹਿਰ ਦੇ ਲੋਕ ਸੋਚਣ ਪਿਛਲੇ 20 ਵਰ੍ਹਿਆਂ ਤੋਂ ਮੇਅਰ ਮੁਕੱਲਮ ਨੇ ਸ਼ਹਿਰ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਕੀਤੀਆਂ ਕਿਹੜੇ ਕਿਹੜੇ ਇਨਫਰਾਸਟ੍ਰਕਚਰ ਕੀਤੇ ਕੀ ਕੀ ਸ਼ਹਿਰ ਚ ਲੈ ਕੇ ਆਉਂਦਾ
खास तौर पर भाईचारे दे लई की कीता, बजुर्गों लई की कीता, किन्ना को एक्सेसिबल सी, भूरे रंग तो मुश्क तो नहीं सी आउंदा मेयर मुकल्लम नूं, नासां तो ठूहे तो नहीं सी सिड़दा, वोटा तो पहले मेयर भी थोतों लै गए सी, पर फिर उन्होंने भूरे रंग तो मुश्क आउण लग गया सी। वीवीआईपी सर्कल है अंदर कोई खास एक्सेसिबल है किसी लई मेयर भी उन्हां लई मिलदा तुहानूं नहीं मिलदा, किन्ना काम करदा है सिटी लई, किहड़े किहड़े प्रोजेक्ट लैके आंदे, की शहर च हो रहा, डिवेलपमेंट वालियां लई किन्ना क मददगार है, डिवेलपमेंट किन्नी हो रही है। सो ये सारिया चीजा मैनू किवें प्रभावित करदा मेयर दा रहना जां मेयर दा जाना, व्यक्ति तौर ते यह सोचना। मिनोरिटी विजिबल मिनोरिटी के ग्रुप के तौर पर साड़ी एक्सेसिबिलिटी मेयर तक की है, बहुत लोग ने जिहड़े जिन्होंने ना कोई डिवेलपमेंट करनी है, ना कोई टावर बनाना, ना कोई कोंडो, ना कोई टाउन हाउस, घर की एक छत है, वह मेयर नूं प्यार करदा, चाहे उन्होंने डिवेलपमेंट नहीं करनी, वह कहिंदे कहनी ते करनी दा तां पूरा भज्जिया तां नहीं, जित्तण तों बाद पिठ तां नहीं मोड़ी। ब्रिंडा लॉक हुण अज आउंदे एथिक्स दीआं गल्लां करदी है, ते जिहड़े लै के जिहड़ियां एथिक्स ते वोटां जित्तियां सी उह भी लोक एक्सेस पुछणगे हुण जद दुबारा वोटां पैणगियां, वी उह कित्थे आ मैनीफेस्ट जिहदे ते सरी पुलिस ते सरी स्काई ट्रेन की गल करके वोटां पईआं सी, टीम दे विच रह के सारिआं दे सारे कट्ठे सत्त कौंसलर जित्तणे, माड़ी मोटी गल नहीं। तो गल यह है बी उन्हां नूं चार्ज किया गया पबलिक मिसचिफ दे विच, उहदे बाद हुण केस चलू, केस होण तों बाद उह कन्विक्ट हुंदे ने, निजी तौर ते की कन्विक्ट होण तों बाद उन्हां नूं इलैक्शन लड़न तों कोई तंगी है जां नहीं, हुण उह स्टैप डाउन होणा जां नहीं, इह मेयर इक तां कानून दे हिसाब नाल हुण उन्हां नूं निजी तौर ते आ जद तक केस चलना बी उन्हां ने किवें रहना, इहदे च की हो सकदा है, कोशिश करांगा वकील नूं लिया के फिर दस्या जावे बई इहदे जे कन्विक्ट हुंदा तां की इहदे च हुंदा, पर इस गल नूं बराबर तौर ते भी इक देखना चाहीदा बई जद थोनूं बंदे तंगे करी जांदे आ हर वक्त, हर गैदरिंग च, हर इकट्ठ च, किते तूं जाना है परिवार नाल जाना, कदे इधर जिथे जावे बंदे मूहरे घेर के खड़दे, फिर बंदा करू मर्दी ने अक चबिया फिर हार के जेस नाल लाउंदा आवे। हुण इह जिहड़ा की आर सी एम पी ग्रुप सी उहने नासी धूआं किवें लिया के रखिया सी मेयर दे, इहनूं भी गल नूं बराबर सोचना चाहिए। तो यह वड्डी खबर है, इहदी हले मरम्मत हो ही जाणी आ, अज भी होऊ, सोमवार नूं भी होऊ, पर जिन्नी क खबर है मैं तुहानूं हुण दित्ती। इक वज्जा पूरा अज नाहां नूं फिर आपां जिहड़ा चल पैना है कम मोर्चे का, शुक्रवार का हीला कर लिए, तो पिंदर बराड़ आस्ट्रेलिया के अज लाइव सुनता, लौंग रूट से कहने चले हैं, देश बहुत वधिया मित्रों थोड़ा आस्ट्रेलिया, पानी के नाल नाल आउंदी आ सड़क तीन सूबिया चो, उपरले पासे आस्ट्रेलिया सुनना ही पिया, सिडनी तो मेलबर्न ते फिर ब्रिस्बन के गोल्ड कोस्ट की हुंदी हुई ऑफ सार्वर के एरिए लंघ दी, बड़ी सड़क वधिया, जे कदे बने चांस अपने अपर तो रुत्तां भी अड ने उन्हां दी, अपने हुण ठंड है उत्थे गर्मी है, गर्मी दे वेले जद उत्थे पूरी गर्मी तां इत्थे ठंड है, बहुत भाईचारा साडा बसदा है उत्थे। लोन नहीं बैंकां दे रहीआं, आले छिके कौडी छिके करदे ने, गेड़ा लवाउंदे ने, कंप्यूटर खोल के मूहरे बैठे नूं पुछी जांदे ने, तां इहदा तां नहीं देणा कुछ, इहदा तां नहीं, बंदा कहिंदा ना कख नहीं देणा, फिर अंदरों लिआउंदे ने फर्द कढ के 2 फुट दी, कहिंदा होल्ड ऑन लैट मी प्रिंट समथिंग, फिर लिआउंदे आ लाल चक लैंदे आ पेन, गोल लैंदा ऐ मारदे जिवें बैंक दा लै के भज्जिआ हुंदा, करजा है किहदे कोल नहीं, जब प्रिंट तुसीं कढ के लिआउंदे थोड़े ते करजा है नहीं, गल इह है वी दूजे नूं पाउणा ऐन मांझणा है सवार के, फिर अखीर दे विच उह क्वालीफाई नहीं हुंदा, आह वी वीजा तेरे कोल, आह वी कार तेरे कोल, इहनूं चक लवें तां इन्ना ते इहनूं चक लवें इन्ना। अच्छा जिहड़े ਹੁਰਲ ਕਹਿਣ ਵਾਲੇ ਨੇ ਅੱਜ ਕੱਲ ਫਿਰਦੇ ਬਾਹਰ, ਹੁਰਲ ਵਾਲਿਆਂ ਦੇ 2-2 ਮਿਲੀਅਨ ਹੁੰਦੇ ਨੇ, ਉਹ ਕਹਿੰਦੇ ਆਹ ਪਿਆ ਵੱਟ ਤੇ ਪਿਆ, ਜਿਹੜਾ ਸੱਚ ਬੋਲਦਾ ਉਹ ਕਹਿੰਦੇ ਤੈਨੂੰ ਨੀ ਮਿਲਣਾ।
ਇੱਥੋਂ ਅੱਗੇ ਵੀ ਮੈਂ ਸੁਣਾਈ ਆ ਬਹੁਤ ਚਾੜੇ ਜਹਾਜ਼ ਇੱਥੇ ਦੇ ਆ ਰੀਅਲਟਰਾਂ ਨੇ ਦੋ ਚਾਰ ਜਿਹੜੇ ਕਮਿਊਨਿਟੀ ਨੂੰ ਨਾਲੇ ਤਾਂ ਬਣਾਉਂਦੇ ਆ ਚੁਟਕਲੇ ਜਾਂ ਰਾਤ ਨੂੰ ਘੁੱਟ ਪੀਤੀ ਹੁੰਦੀ ਤੇ ਜੱਟ ਵੀ ਕਮਿਊਨਿਟੀ ਦੀ ਉਹ ਲਾਉਂਦੇ ਆ ਉਹ ਲੈ ਜਾ ਕਰਨ ਵੜਿਆ ਕੇ ਚੱਲ ਚੱਲ ਲੈ ਕੇ ਚੱਲੀਏ ਉੱਥੇ ਤਾਂ ਬਹੁਤ ਮਹਿੰਗਾ ਹੈ ਉੱਥੇ ਤਾਂ ਇਹ ਹੈ ਹੁਣ ਕੈਲਗਰੀ ਦੇ ਡਾਊਨ ਟਾਊਨ ਤੋਂ ਸਾਰਾ ਜਿਹੜਾ ਫਾਂਕਾ ਹੀ ਪਿਆ ਕਲਕੱਤੇ ਵਾਲੇ ਟਰੱਕਾਂ ਵਾਲੇ ਜਦ ਰੋਡ ਸਿੱਧੀ ਹੋ ਜਾਵੇ ਉਹਨੂੰ ਫਾਂਕਾ ਕਹਿੰਦੇ ਆ ਤੇ ਉਹ ਹੁਣ 60-60 ਕਿਲੋਮੀਟਰ 50-50 ਕਿਲੋਮੀਟਰ ਪਤਾ ਹੀ ਨੀ ਡਾਊਨ ਟਾਊਨ ਤੋਂ ਕਦ ਆ ਗਏ ਬਾਹਰ ਤੁਸੀਂ ਉਹਨੂੰ ਵੀ ਬਾਹਰਲੇ ਬਾਹਰਲੀਆਂ ਮਿਊਨਸਪੈਲਿਟੀਆਂ ਨੂੰ ਵੀ ਕੈਲਗਰੀ ਉਹ ਕਹੀ ਗਏ ਮਾਂਜ ਤੇ ਫਿਰ ਹੋ ਗਿਆ ਕੰਮ ਕਈ ਤਾਂ ਲਾ ਲਿਆ ਏ ਮਲਾਈ ਕਈ ਰਹਿ ਗਏ ਬਸ ਉੱਥੇ ਨਿਬੜ ਗਿਆ ਕੰਮ ਪਰ ਯਾਦ ਰੱਖਿਓ ਵਧੀਆ ਰੀਅਲਟਰ ਨਾਲ ਗੱਲ ਕਰਕੇ ਫਿਰ ਜ਼ਿਆਦਾ ਦੂਰ ਲਿਆ ਕਰੋ ਜੇ ਲੈਣੀ ਇੱਕ ਇੱਥੇ ਦੱਸਦੇ ਹਾਂ ਹੋਰ ਕਿ ਹੜ੍ਹ ਪੀੜਤ ਜਿਹੜੇ ਐਬਸਫੋਰਡ ਦੇ ਵਿੱਚ ਪਰਿਵਾਰ ਤੁਹਾਨੂੰ ਪਤਾ ਹੈ ਕਿ ਬਹੁਤ ਔਖੇ ਸਮੇਂ ਦੇ ਵਿੱਚੋਂ ਸਾਡੇ ਪਰਿਵਾਰ 50-55 ਨੇ 100 ਦੇ ਕਰੀਬ ਟੋਟਲ ਪਰਿਵਾਰ ਆ ਬਹੁਤ ਔਖੇ ਸਮੇਂ ਚੋਂ ਲੰਘ ਰਹੇ ਨੇ ਸਿਰ ਤੇ ਸ਼ਰਤ ਹੈ ਨੀ ਬੇਰੀ ਵੀ ਗਈ ਹੁਣ ਇਸ਼ੂ ਜਿਹੜਾ ਹੈ ਉਹ ਇਹ ਹੈ ਵੱਡਾ ਕਿ ਬਾਕੀ ਐਸੋਸੀਏਸ਼ਨਾਂ ਜਿਹੜੀਆਂ ਦੁੱਧ ਵਾਲੀਆਂ ਗਾਵਾਂ ਵਾਲੇ ਜਾਂ ਬੀਫ ਵਾਲੇ ਜਾਂ ਫਿਰ ਮੁਰਗਿਆਂ ਵਾਲੇ ਸੂਰਾਂ ਵਾਲੇ ਉਹ ਕਹਿੰਦੇ ਸਾਡੀ ਪਰਵਾਹ ਨਾ ਕਰੋ ਸਾਡੀ ਐਸੋਸੀਏਸ਼ਨ ਕਾਇਮ ਆ ਹੁਣ ਮੁਸ਼ਕਲ ਆ ਰਹੀ ਹੈ ਬੇਰੀ ਗਰੋਵਰਸ ਬਲੂਬੇਰੀ ਵਾਲਿਆਂ ਕਿਉਂਕਿ ਉਹ ਕਹਿੰਦੇ ਆ ਉਹਨਾਂ ਨੂੰ ਲੱਗਦਾ ਪਰ ਇਹ ਨੀ ਗੱਲ ਹੈ ਸਾਡੀਆਂ ਐਸੋਸੀਏਸ਼ਨਾਂ ਅਜਿਹੀਆਂ ਹੀ ਹੁੰਦੀਆਂ ਨੇ ਇਹਦਾ ਇਹ ਨੀ ਮਤਲਬ ਵੀ ਸਾਡੀ ਐਸੋਸੀਏਸ਼ਨ ਤੋਂ ਪਰਾਂ ਦੀ ਹੋ ਕੇ ਕੋਈ ਲੰਘ ਜੂ ਨਹੀਂ ਜੇ ਉਹਨਾਂ ਨੂੰ ਮਿਲਣਾ ਤਾਂ ਸਾਨੂੰ ਵੀ ਸਾਰਾ ਕੁਛ ਮਿਲੂ ਫੈਡਰਲ ਐਗਰੀਕਲਚਰ ਮਿਨਿਸਟਰ ਸਾਡੇ ਸੂਬੇ ਦੀ ਐਗਰੀਕਲਚਰ ਮਿਨਿਸਟਰ ਕੰਟੀਨਿਊ ਮੀਟਿੰਗਾਂ ਕਰ ਰਹੇ ਨੇ ਅੱਜ ਵੀ ਮੀਟਿੰਗ ਐਬਸਪੋਰਟ ਚ ਹੋ ਰਹੀ ਤੇ ਇਸ ਤੇ ਹੁਣ ਮੈਂ ਇਹੀ ਜਿਹੜੀ ਆ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਖਿਆਲ ਰੱਖੀਏ ਤਹੱਮਲ ਰੱਖੀਏ ਜਿਗਰਾ ਰੱਖੀਏ ਕਾਹਲੀ ਨਾ ਕਰੀਏ ਬਿਆਨ ਵਿਆਜੀ ਨਾ ਕਰੀਏ ਸਿਸਟਮ ਨੂੰ ਬੁਲੀ ਨਾ ਕਰੀਏ ਲੌਬੀ ਕਰੀਏ ਇੱਥੇ ਅਕਾਊਂਟੇਬਿਲਿਟੀ ਦੀ ਗੱਲ ਹੈ ਪਰ ਉਹ ਚ ਜੇ ਕਾਰਨਰ ਕਰਨ ਦੀ ਕੋਸ਼ਿਸ਼ ਕਰਾਂਗੇ ਨਾ ਆਪਾਂ ਵੀ ਨਹੀਂ ਅਸੀਂ ਤਾਂ ਐਂ ਹੁੰਦੇ ਹੁੰਦਾ ਕੱਖ ਨੀ ਫਿਰ ਉਹ ਸਾਨੂੰ ਗੁੱਡ ਫੀਲ ਹੋ ਸਕਦਾ ਬਹੁਤ ਪਿਛਲੇ 10 ਸਾਲਾਂ ਚ ਆਪਾਂ ਨੂੰ ਬਹੁਤ ਕੁਛ ਆਪਾਂ ਕਰਕੇ ਦੇਖ ਲਿਆ ਬਹੁਤ ਵਿਸ਼ਿਆਂ ਜੇ ਰਾਜਨੀਤਿਕ ਬੰਦੇ ਜਾਂ ਬਿਊਰੋਕਰੇਸੀ ਵਿਗੜ ਜਾਵੇ ਉਹ ਨਹੀਂ ਸਿੱਧੀ ਹੁੰਦੀ ਤੋ ਇਹਦੇ ਚ ਵੀ ਅਸੀਂ ਐਨ ਹਮਲ ਦੇ ਨਾਲ ਰਹਿ ਕੇ ਬਿਆਨ ਪਬਲਿਕ ਕਿਹਨੇ ਦੇਣਾ ਕਿਵੇਂ ਦੇਣਾ ਕੀ ਗੱਲ ਕਰਨੀ ਮੈਨੂੰ ਪਤਾ ਸਦਮਾ ਬਹੁਤ ਭੈੜਾ ਹੁੰਦਾ ਸਦਮੇ ਦੇ ਵਿੱਚ ਬਹੁਤ ਦੁੱਖ ਹੁੰਦਾ ਕੋਈ ਵੀ ਗੱਲ ਕਹਿ ਸਕੇ ਧਾਰਮਿਕ ਸਾਡੇ ਜਿਹੜੇ ਸੰਸਥਾ ਨੇ ਸਾਰੇ ਉਹ ਐਤਵਾਰ ਨੂੰ ਗ੍ਰੈਂਡ ਤਾਜ ਦੇ ਵਿੱਚ ਇਕੱਠੇ ਹੋ ਰਹੇ ਨੇ ਇਹਨਾਂ ਕਿਸਾਨਾਂ ਦੀ ਮਦਦ ਦੇ ਲਈ ਤੇ ਉਹਦੇ ਵਿੱਚ ਸਾਰਾ ਸਰਦਾਰ ਜਸਵੰਤ ਸਿੰਘ ਢਿੱਲੋਂ ਨੇ ਦੱਸਿਆ ਕਿ ਇਸ ਐਤਵਾਰ ਨੂੰ 1 ਵਜੇ ਇਕੱਠੇ ਹੋ ਰਹੇ ਨੇ ਸਾਰੇ ਹੀ ਜਿਹੜੇ ਗੁਰਦੁਆਰਾ ਸਾਹਿਬਾਨ ਮਸਜਿਦਾਂ ਤੇ ਮੰਦਰ 12 December ਐਤਵਾਰ ਨੂੰ 1 to 4 ਗ੍ਰੈਂਡ ਤਾਜ ਬੈਂਕਟ ਹਾਲ ਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੀ ਧਾਰਮਿਕ ਸੰਸਥਾਵਾਂ ਵੀ ਇਕੱਠੀਆਂ ਹੋ ਰਹੀਆਂ ਪਿਛਲੇ ਹਫ਼ਤੇ ਬਹੁਤ ਵੱਡਾ ਇਕੱਠ ਉੱਥੇ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਰਾਜਨੀਤਿਕ ਬੰਦੇ ਬੋਲੇ ਨੇ ਆ ਕੇ ਇਹ ਹਾਲੇ ਆਪਣੇ ਵੱਲੋਂ ਅਸੀਂ ਨਾ ਕਹੀਏ ਵੀ ਸਾਨੂੰ ਕੱਖ ਨੀ ਮਿਲਣਾ ਪਹਿਲਾਂ ਦੇਖ ਲਈ ਅਸੀਂ ਤੇ ਉਹ ਕਹਿੰਦੇ ਕੀ ਨਹੀਂ ਦੇਣਗੇ ਜਵਾਬ ਦੇਣਗੇ ਫਿਰ ਇੱਥੇ ਹੀ ਆਪਾਂ ਵੀ ਇੱਥੇ ਹੀ ਰੇਡੀਓ ਆ ਇੱਥੇ ਹੀ ਤੁਸੀਂ ਹੋ ਇੱਥੇ ਹੀ ਭਾਈਚਾਰਾ ਜਦ ਅਸੀਂ ਮੂੰਹੋਂ ਕਹਿਣ ਲੱਗ ਜੇ ਵੀ ਇਹਨਾਂ ਨੇ ਕੱਖ ਨੀ ਦੇਣਾ ਫਿਰ ਉਹ ਮੋਹ ਮਾੜੀ ਲੱਗਦੀ ਆ ਔਰ ਹਰ ਚੀਜ਼ ਤੁਹਾਡੀ ਕਹੀ ਹੋਈ ਉਹਨਾਂ ਦੇ ਟੇਬਲ ਤੇ ਜਾਂਦੀ ਉਹ ਸੁਣਦੇ ਆ ਉਹਦੇ ਵਿੱਚ ਤੁਹਾਡੇ ਜਿਹੜੇ ਇਲੈਕਟਡ ਅਫੀਸ਼ਲ ਤੁਹਾਡੇ ਭਾਈ ਵੱਲੋਂ ਭਾਈਚਾਰੇ ਚੋਂ ਗਏ ਹੋਏ ਨੇ ਜਿਹੜੇ ਤੁਹਾਡੇ ਲਈ ਕੰਮ ਕਰਦੇ ਆ ਜਿਹੜੇ ਉਈਓ ਕੁਰਸੀਆਂ ਬੈਠੇ ਆ ਚਾਹਾਂ ਵਾਲੇ ਉਹਨਾਂ ਦੀ ਨੀ ਮੈਂ ਗੱਲ ਕਰਦਾ ਜਿਹੜੇ ਤੁਹਾਡੇ ਲਈ ਕੰਮ ਕਰ ਰਹੇ ਉਹਨਾਂ ਨੂੰ ਨਾਲ ਦੇ ਕੁਲੀਗਸ ਤੋਂ ਫਿਰ ਸੁਣਨੀਆਂ ਪੈਂਦੀਆਂ ਵੀ ਤੁਸੀਂ ਤੁਰੇ ਫਿਰਦੇ ਹੋ ਆ ਭਾਈਚਾਰਾ ਤੁਹਾਡੇ ਲਈ ਕੀ ਸੋਚ ਰਿਹਾ ਇਹਦੇ ਲਈ
ਉਹ ਸ਼ਬਦ ਵਧੀਆ ਲੱਗਦੇ ਆ ਜੇ ਮਤਲਬ ਮੈਂ ਕਹਾਂ ਆਹੋ ਜੂ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਪਰ ਉਹਦੇ ਨਾਲ ਇਹ ਹੜ੍ਹ ਪੀੜਤਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ ਉਹ ਮੇਰੀ ਜ਼ਿੰਮੇਵਾਰੀ ਆ ਸੋਚਣੀ ਇਹ ਜਿਹੜਾ ਵੱਡਾ ਇਕੱਠ ਪਿਛਲੇ ਵੀਕਐਂਡ ਵੀ ਹੋਇਆ ਸੀ ਤੇ ਇਸ ਐਤਵਾਰ ਨੂੰ ਫਿਰ 1 ਵਜੇ ਗ੍ਰੈਂਡ ਤਾਜ ਦੇ ਵਿੱਚ ਧਾਰਮਿਕ ਸਾਡੇ ਗੁਰਦੁਆਰਾ ਸਾਹਿਬਾਨ ਮੰਦਿਰ ਮਸਜਿਦ ਸਭ ਇਕੱਠੇ ਹੋ ਕੇ ਇੱਕ ਸੁਨੇਹਾ ਸਰਕਾਰ ਨੂੰ ਫੇਰ ਦੇਣਾ ਚਾਹੁੰਦੇ ਨੇ ਹੜ੍ਹ ਪੀੜਤਾਂ ਲਈ ਵੀ ਇਹਨਾਂ ਦੇ ਮੁੜ ਵਸੇਬੇ ਦਾ ਜਿਹੜੀ ਕੋਸ਼ਿਸ਼ ਕਰੋ ਰਾਜਗਰੂਪ ਸਿੰਘ ਬਰਾੜ ਇਨ ਟੱਚ ਨੇ ਅਪਡੇਟ ਸਵੇਰ ਸ਼ਾਮ ਦਿੰਦੇ ਰਹਿੰਦੇ ਨੇ ਕੀ ਹੋ ਰਿਹਾ ਇਹੀ ਹੁੰਦਾ ਉਹਨਾਂ ਦਾ ਕੋਈ ਇਮੀਡੀਏਟ ਮਿਨਿਸਟਰ ਨਹੀਂ ਹੈ ਪਰ ਕੋਸ਼ਿਸ਼ ਕਰ ਰਹੇ ਨੇ ਜਿੰਨੀ ਸਿਮਸ ਕੋਸ਼ਿਸ਼ ਕਰ ਰਹੇ ਜਿਹੜੇ ਜਿਹੜੇ ਤੁਹਾਨੂੰ ਟੱਚ ਕਰਕੇ ਦੱਸਦੇ ਵੀ ਆਹ ਹੋ ਰਿਹਾ ਆਹ ਹੋ ਰਿਹਾ ਆਹ ਹੋ ਰਿਹਾ ਇਸ ਤਰ੍ਹਾਂ ਕਰੀ ਫੈਡਰਲ ਕਾਊਂਟਰ ਪਾਰਟ ਤੁਹਾਡਾ ਮਿਨਿਸਟਰ ਤੇ ਤੁਹਾਡੇ ਸੂਬੇ ਦਾ ਮਿਨਿਸਟਰ ਉਹ ਇਕੱਠੇ ਹੋਏ ਹੋਏ ਤੇ ਪਿਛਲੇ ਵੀਕ ਵੀ ਉਹ ਇਕੱਠੇ ਸੀ ਅੱਜ ਵੀ ਉਹ ਇਕੱਠੇ ਨੇ ਐਬਸਪੋਰਟ ਹਾਂ ਉਹਦੀ ਆਊਟਕਮ ਕੀ ਹੈ ਉਹ ਉਹਨਾਂ ਨੂੰ ਵੀ ਸਮਾਂ ਆਪਾਂ ਨੂੰ ਦੇਣਾ ਪੈਣਾ ਉਹਨਾਂ ਨੂੰ ਵੀ ਸਮਾਂ ਦੇਣਾ ਪੈਣਾ ਉਹ ਕੀ ਕਰਦੇ ਆ ਉਹ ਕੀ ਦੱਸਦੇ ਆ ਤੇ ਹਾਂ ਫੇਰ ਜਦ ਉਹਨਾਂ ਨੇ ਦੱਸਿਆ ਵੀ ਆਹ ਕਾਰਡ ਨੇ ਸਾਡੇ ਫਿਰ ਅਸੀਂ ਗੱਲ ਕਰਾਂ ਵੀ ਨਹੀਂ ਆਹ ਚੀਜ਼ ਇਉਂ ਨੀ ਆਹ ਚੀਜ਼ ਇਉਂ ਜ਼ਿਆਦਾਤਰ ਇਸ ਚੀਜ਼ ਦੇ ਇਸ ਨੂੰ ਸੋਚ ਰਹੇ ਨੇ ਵੀ ਪਾਣੀ ਥੋੜਾ ਜਿਹਾ ਨੀਵਾਂ ਹੋ ਜਾਵੇ ਤੁਹਾਨੂੰ ਤੁਹਾਡੀ ਫਸਲ ਦਾ ਪਤਾ ਲੱਗ ਜਾਵੇ ਵੀ ਇਹ ਦੁਬਾਰਾ ਹੁੰਦੀ ਆ ਜਾਂ ਨਹੀਂ ਹੁੰਦੀ ਕਿਸਾਨ ਕਹਿ ਰਿਹਾ ਦੁਬਾਰਾ ਨਹੀਂ ਹੋਣੀ ਪਾਣੀ ਖੜ ਗਿਆ ਉੱਥੇ ਕੰਟੈਮੀਨੇਸ਼ਨ ਹੋ ਗਈ ਮਿੱਟੀ ਆ ਗਈ ਸਪਰੇਆਂ ਰੁੜ ਗਈਆਂ ਗੈਸ ਵਾਲੇ ਸਿਲੰਡਰ ਤੁਰੇ ਫਿਰਦੇ ਨੇ ਬਿਲਕੁਲ ਠੀਕ ਆ ਉਹਨਾਂ ਦੀ ਗੱਲ ਘਰ ਤਾਂ ਖਤਮ ਹੀ ਨੇ ਰੜਾ ਫਲੋ ਇਹ ਸਾਰੀਆਂ ਚੀਜ਼ਾਂ ਆਪਾਂ ਰਲ ਕੇ ਕਮਿਊਨਿਟੀ ਦੇ ਤੌਰ ਤੇ ਅੱਗੇ ਵੀ ਸਰਦਾਰ ਢਿੱਲੋਂ ਨੂੰ ਕਿਹਾ ਸੀ ਕਿ ਬਾਈ ਜੀ ਤੁਸੀਂ ਇਹ ਨੀ ਸੋਚਣਾ ਤੁਸੀਂ ਇਕੱਲੇ ਤੁਹਾਡੇ ਨਾਲ ਆ ਅਸੀਂ ਪਰ ਹਰ ਇੱਕ ਬੰਦੇ ਦਾ ਆਪਣਾ ਕੰਮ ਕਰਨ ਦਾ ਇੱਕ ਸਟਾਈਲ ਹੈ ਸਟਾਈਲ ਉਹੀ ਹੋਣਾ ਚਾਹੀਦਾ ਜਿਹਦੇ ਚ ਭਲਾ ਹੋਵੇ ਬਸ ਮੈਨੂੰ ਆਪਣੇ ਤੌਰ ਤੇ ਕੀ ਵਧੀਆ ਲੱਗਦਾ ਇਹ ਇਹ ਮਤਲਬ ਨਹੀਂ ਹੈ ਇਹ ਇਹਦੇ ਲਈ ਉਹ ਇਕੱਠ ਜਿਹੜੇ ਦੇ ਵਿੱਚ ਉਹਨਾਂ ਨੇ ਖੁੱਲਾ ਸੱਦਾ ਭਾਈਚਾਰੇ ਨੂੰ ਕਿਹਾ ਵੀ ਉੱਥੇ ਪਹੁੰਚਿਓ 1 ਤੋਂ 4 ਵਜੇ ਤੱਕ ਇਸ ਗ੍ਰੈਂਡ ਤਾਜ ਦੇ ਵਿੱਚ ਇਸ ਐਤਵਾਰ ਨੂੰ ਲੱਕੀ ਧਾਲੀਵਾਲ ਜੀ ਲਾਈਨ ਨੰਬਰ 2 ਸਾਹਿਬ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਜੀ ਹਾਂਜੀ ਪਹਿਲਾਂ ਬਾਜੀ ਤੁਹਾਡਾ ਧੰਨਵਾਦ ਸਵੇਰੋਂ 7 ਵਜੇ ਤੋਂ ਲਾ ਕੇ ਰੰਗ ਬੰਨ੍ਹ ਦਿੰਦੇ ਹੋ ਤੇ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਕੇ ਤੇ ਦੂਸਰੀ ਗੱਲ ਵੀਰ ਜੀ ਮੈਂ ਡੱਗ ਮਕਾਲਮ ਬਾਰੇ ਇੱਕ ਮਾੜੀ ਜੀ ਮੈਂ ਗੱਲ ਕਹਿਣੀ ਚਾਹੁੰਦੀ ਜੀ ਤੁਹਾਡਾ ਹੁਕਮ ਹੋਵੇ ਤਾਂ ਜੀ ਇਹ ਤਾਂ ਹੁਣ ਇੰਝ ਲੱਗਦਾ ਜਿਵੇਂ ਹੁਣ ਬੈਕ ਇੰਡੀਆ ਵਾਂਗੂ ਹਨਾ ਮਤਲਬ ਕਿ ਬਦਲਾਖੋਰੀ ਦਾ ਕੋਈ ਮਤਲਬ ਕਿ ਵੀ ਝੂਠਾ ਸੱਚਾ ਕੇਸ ਜਿਹਾ ਪਾ ਕੇ ਬਦਨਾਮ ਕਰਨ ਵਾਲੀ ਗੱਲ ਹੋ ਜਾਂਦੀ ਆ ਹੁਣ ਦੇਖੋ ਆਪਾਂ ਨੂੰ ਸਭ ਨੂੰ ਪਤਾ ਵਾ ਤੁਸੀਂ ਵੈਸੇ ਸਾਰਾ ਕੁਛ ਕਵਰ ਕਰ ਚੁੱਕੇ ਹੋ ਤੇ ਜੋ ਉਹਨੇ ਵਾਅਦੇ ਕੀਤੇ ਉਹ ਆਪਦੇ ਵਾਅਦਿਆਂ ਤੇ ਪੂਰਾ ਉਤਰਿਆ ਸਰੀ ਦੇ ਲੋਕਾਂ ਨੇ ਉਹਨੂੰ ਸਪੋਰਟ ਦਿੱਤੀ ਵੈਸੇ ਉਹਨਾਂ ਨੂੰ ਰਜਾਇਆ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਵੀ ਜਿਹੜੇ ਉਹਦੇ ਪਲੇਟਫਾਰਮ ਦੇ ਉੱਤੇ ਵੋਟਾਂ ਲੈ ਕੇ ਮੁੜ ਕੇ ਬਦਲ ਗਏ ਸਾਰੇ ਰਿਕਾਰਡਾਂ ਆਪਣੇ ਪ੍ਰੋਗਰਾਮਾਂ ਤੇ ਜਿਹੜੇ ਜੈਕ ਹੁੰਦਲ ਵੱਗ ਕੇ ਫਸਟ ਕਹਿ ਰਹੇ ਸੀਗੇ ਵੀ ਅਸੀਂ ਪੁਲਿਸ ਲੈ ਕੇ ਆਵਾਂਗੇ ਅਸੀਂ ਆਹ LRT ਦਾ ਵੀ ਕੈਂਸਲ ਕਰਾਂਗੇ ਜਿਹੜੇ ਹੁਣ ਬੰਦਿਆਂ ਨੇ ਲਏ ਹੋਏ ਸੀ 3-3 ਏਕੜ ਇੱਥੇ ਵੀ ਇਹਦਾ ਬਣਨਾ ਸਟੇਸ਼ਨ ਇੱਥੇ ਇਹਦਾ ਬਣਨਾ ਸਟੇਸ਼ਨ ਇੱਥੇ ਆਪਣੀ ਪਾਨ ਸ਼ਾਪ ਬਣਨੀ ਆ ਇੱਥੇ ਕੌਫੀ ਸ਼ਾਪ ਬਣਨੀ ਆ ਜਿਹੜੇ ਵੀਰ ਜੀ ਉਹਨਾਂ ਦੇ ਸੁਪਨੇ ਚਕਨਾ ਚੂਰ ਹੋ ਗਏ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਸੱਪ ਦੇ ਉਸ ਤੇ ਪੈਰ ਰੱਖੋਗੇ ਦੁੱਖ ਤਾਂ ਲੱਗਣਾ ਉਹਨਾਂ ਨੂੰ ਦੁੱਖ ਲੱਗਦਾ ਵਾ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਤਰਲੋ ਮੱਸੀ ਹੋ ਰਹੇ ਆ ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਕਰਨਾ ਤਾਂ ਕੁਛ ਨੀ ਡੱਕ ਨੂੰ ਇਹਦੇ ਵਿੱਚ ਦੂਸਰੀ ਗੱਲ ਹੁਣ ਜਿੰਨੇ ਹੁਣ ਅੱਗੇ ਵੀ ਕੇਸ ਹੋਏ ਆ ਤੁਹਾਨੂੰ ਸਾਡੇ ਨਾਲ ਵੱਧ ਪਤਾ ਵਾ ਜਿੰਨਾ ਚਿਰ ਬੰਦਾ ਚਾਰਜ ਹੋ ਕੇ ਬੰਦਾ ਗਿਲਟੀ ਨੀ ਹੁੰਦਾ ਕੋਰਟ ਦੇ ਵਿੱਚੋਂ ਉਨਾ ਚਿਰ ਤੁਸੀਂ ਕਹਿ ਚੁੱਕੇ ਹੋ ਉਨਾ ਚਿਰ ਉਹ ਬੰਦਾ ਗਿਲਟੀ ਨੀ ਮੰਨਿਆ ਜਾਂਦਾ ਗਾ ਇਹ ਹਲੇ ਪੈਂਡਿੰਗ ਕੇਸ ਆ ਇਹ ਤੇ ਮੈਂ ਦੁਬਾਰਾ ਮੇਰਾ ਬੇਨਤੀ ਕਰਨੀ ਚਾਹੁੰਦਾ ਜੇ ਜੈਕ ਹੁੰਦਲ ਹੋਣੀ ਜਿਹੜੇ ਕਹਿ ਕੇ ਆਪਦੇ ਲਫ਼ਜ਼ਾਂ ਤੋਂ ਮੁੱਕ ਰਹੇ ਆ ਜਵਰਿੰਦਾ ਲੋਕ ਵਰਗੇ ਉਹਨਾਂ ਨੂੰ ਰਿਜ਼ਾਇਨ ਕਰਨਾ ਚਾਹੀਦਾ ਉਹ ਜੇ ਹੁਣ ਮਤਲਬ ਕਿ ਵੀ ਉਹਨਾਂ ਇੰਨਾ ਲੱਗਦਾ ਕਿ ਅਸੀਂ ਮਤਲਬ ਕਿ ਵੀ ਉਸ ਮੌਕੇ ਅਸੀਂ ਗਲਤ ਸਟੇਟਮੈਂਟ ਦਿੱਤੀ ਹੁਣ ਠੀਕ ਆ ਉਹ ਰਿਜ਼ਾਇਨ ਕਰਕੇ ਦੁਬਾਰੇ ਵੋਟਾਂ ਪਾ ਲੈਣ ਉਹ ਦੁਬਾਰਾ 1 ਸਾਲ ਤੋਂ ਵੀ ਘੱਟ ਰਹਿ ਗਿਆ ਆਪਣਾ ਸਮਾਂ ਉਹ ਫਿਰ ਦੁਬਾਰਾ ਆਪਦੀ ਅੱਡ ਸਲੇਟ ਬਣਾ ਕੇ ਉਹ ਆਪਦੀ ਮਿਹਰ ਦੇ ਲਈ ਉਹ ਦੇਖ ਲੈਣ ਖੜ ਕੇ ਆਪੇ ਲੋਕਾਂ ਨੇ ਉਹਨਾਂ ਨੂੰ ਦੱਸ ਦੇਣਾ ਵੀ ਲੋਕ ਕੀ ਚਾਹੁੰਦੇ ਆ ਇਹ ਤਾਂ ਹੁਣ ਵੈਸੇ ਜਿਵੇਂ ਇੱਕ ਵਧੀਆ ਇਨਸਾਨ ਨੂੰ ਇਹ ਇੱਕ ਮੇਰਾ ਇਹ ਚੀਜ਼ ਕਹਿ ਸਕਦਾ ਇਹ ਬਦਨਾਮ ਕਰਨ ਦੀ ਟਰਾਈ ਕਰ ਰਹੇ ਆ ਪਰ ਉਹ ਮੇਰਾ ਖਿਆਲ ਆ ਵੀਰ ਜੀ ਇਹ ਕੰਮ ਨਹੀਂ ਹੋਣਾ ਇਹ ਵੈਸੇ ਪਬਲਿਕ ਨੂੰ ਵੀ ਪਤਾ ਵਾ ਤੇ RCMP ਨੂੰ ਦੁੱਖ ਲੱਗਣੇ ਲੱਗਣਾ ਜਦੋਂ RCMP ਦੀ ਖਾਤਰ ਪੂਰਾ ਜਿਹੜੀ ਇਹਨੇ ਗੱਲ ਸ਼ਰ ਕੱਢ ਕੇ ਕਹੀ
ਉਹ ਕਰ ਰਿਹਾ ਵਾ, ਉਹ ਆਲਰੇਡੀ ਸਾਰਾ ਕੁਛ ਪ੍ਰੋਸੈਸ ਚੱਲ ਰਿਹਾ ਵਾ। ਇਹ ਤਾਂ ਕਰਕੇ ਹੁਣ ਮੇਰਾ ਇਹੀ ਸੋਚਦਾ ਵੀ ਆਰ ਸੀ ਐਮ ਪੀ ਫੇਰ ਵੀ ਉਹ ਦੂਜੇ ਧੜੇ ਦੇ ਨਾਲ ਹੀ ਆ, ਵੀ ਜੋ ਮਤਲਬ ਕੇ ਵੀ ਉਹ ਜਿਵੇਂ ਕਹਿੰਦੇ ਹੁੰਦੇ ਆ ਬਾਬਾ ਜਦੋਂ ਤੂੰ ਗੱਲ ਕਰਦਾ ਤੇਰੀ ਦਾੜੀ ਹਿਲਦੀ ਆ, ਉਹ ਗੱਲ ਇਹਦੇ ਨਾਲ ਹੋ ਰਹੀ ਆ। ਪਰ ਇਹ ਜ਼ੋਰ ਲਾ ਲੈਣ ਵੀ ਮੇਰਾ ਖਿਆਲ ਨੀ ਕੁਛ ਏਦਾਂ ਦੀ ਗੱਲਬਾਤ ਹੋਊਗੀ ਦੁਬਾਰਾ। ਫੇਰ ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਇਹ ਤਾਂ ਆਪਣੇ ਹੁੰਦਲ ਸਾਹਿਬ ਨੀ ਸੁਣਦੇ ਹੁਣ, ਰਿਜ਼ਾਇਨ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਜਿਹੜੇ ਲੋਕਾਂ ਦੇ ਨਾਲ ਵਾਅਦਾ ਕਰਕੇ ਠੋਕ ਵਜਾ ਕੇ ਦੋਹੇ ਤਿੰਨੇ ਸਟੇਸ਼ਨਾਂ ਤੇ ਆ ਕੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਇਹ ਆਪਦੀ ਗੱਲ ਤੋਂ ਟਰਨ ਡਾਊਨ ਹੋਏ ਆ। ਤੇ ਬਾਕੀ ਵੀਰ ਜੀ, ਦੁੱਧ ਤਾਂ ਦੁੱਧ, ਪਾਣੀ ਦਾ ਪਾਣੀ ਮੂਹਰੇ ਆ ਜਾਣਾ, ਤੇ ਤੁਹਾਡਾ ਸਵੇਰ ਤੋਂ ਲਾ ਕੇ 7 ਵਜੇ ਪ੍ਰੋਗਰਾਮ ਸ਼ੁਰੂ ਹੋ ਜਾਂਦਾ, ਤੇ ਚਾਹੇ ਅਸੀਂ ਰੋਡ ਤੇ ਹੋਗੇ ਚਾਹੇ ਘਰੇ ਹੋਗੇ, ਬਾਕੀ ਸਭ ਕੁਛ ਬੰਦ ਹੁੰਦਾ। ਤੇ ਤੁਹਾਡੀ ਸੋਚੀ ਦਾ ਵੀ ਹੁਣ ਨਵੇਂ ਇੱਕ ਮਿੰਟ ਬਾਅਦ ਤੁਸੀਂ ਕੀ ਕਹਿਣ ਰੱਖਣ ਲੱਗੇ ਹੋ, ਤੇ ਤੁਹਾਡਾ ਧੰਨਵਾਦ ਕਿ ਜਿਹੜਾ ਤੁਸੀਂ ਅੱਜ ਦਾ ਸਵੇਰੇ ਫਰਾਈਡੇ ਵੀ ਤੁਸੀਂ ਐਨ ਮੋਰਨਿੰਗ ਕਰਾਂ ਐਨ ਕਰਾਂ ਕਮਾਲ ਕਰਤੀ ਜਦੋਂ ਪ੍ਰੋਗਰਾਮ ਸ਼ੁਰੂ ਕੀਤਾ ਗਾਣੇ ਦੇ ਨਾਲ। ਥੈਂਕ ਯੂ ਵੀਰ ਜੀ, ਧੰਨਵਾਦ ਜੀ, ਥੈਂਕ ਯੂ। ਮਨਜੀਤ ਸਿੰਘ ਲਾਈਨ ਨੰਬਰ 4। ਸਤਿ ਸ੍ਰੀ ਅਕਾਲ ਗੁਰ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ, ਆਵਾਜ਼ ਆ ਰਹੀ ਗਿੱਲ ਸਾਹਿਬ ਜੀ? ਜੀ ਜੀ, ਹੈਲੋ। ਅੱਛਾ ਗਿੱਲ ਸਾਹਿਬ, ਮੈਂ ਵੀ ਇਸੇ ਗੱਲ ਤੇ ਗੱਲ ਕਰਨੀ ਚਾਹੁੰਦਾ ਆ। ਹਾਂਜੀ, ਮੈਂ ਵੀ ਇਸੇ ਗੱਲ ਤੇ ਗੱਲ ਕਰਨੀ ਚਾਹੁੰਦਾ ਜਿਹੜਾ ਤੁਸੀਂ ਡਾਕ ਮੁਕੱਲਮ ਬਾਰੇ ਗੱਲਬਾਤ ਕੀਤੀ ਆ। ਦੇਖੋ, ਮੈਂ ਸਾਰੇ ਮੀਡੀਆ ਨੂੰ ਵਾਚ ਕਰਦਾ ਰਹਿੰਦਾ ਆ, ਮੈਂ CKNW ਵਗੈਰਾ ਤੇ ਆਪਣਾ CBC ਵੀ ਕਾਫੀ ਸੁਣਦਾ ਰਹਿੰਦਾ ਆ, ਤੇ ਆਪਣੇ ਤਾਂ ਚਲੋ ਸੁਣੀਦੇ ਜਿਹੜੇ ਹੈਗੇ ਆ। ਜਿੱਦਣ ਤੋਂ ਡਾਕ ਮੁਕੱਲਮ ਇਲੈਕਟ ਹੋਇਆ ਐਜ਼ ਏ ਸਰੀ ਦਾ ਮੇਅਰ, ਔਰ ਜਿੱਦਣ ਤੋਂ ਉਹਨੇ ਮਤਲਬ ਇਹ ਦੋ ਹੀ ਮੇਨ ਇਸ਼ੂ ਰੱਖੇ ਸੀਗੇ ਉਹਦੇ ਵੋਟਾਂ ਦੇ ਵਿੱਚ, ਤੇ ਇੱਕ ਤਾਂ ਸਕਾਈ ਟ੍ਰੇਨ ਦਾ ਜੇ ਆਪਣੇ LRT ਬਦਲ ਕੇ, ਤਾਂ ਇੱਕ ਇਹ ਸਰੀ ਪੁਲਿਸ ਦਾ ਸੀਗਾ। ਉਦਣ ਤੋਂ ਮੀਡੀਆ ਦੇ ਉੱਤੇ ਮੇਅਰ ਦਾ ਮਜ਼ਾਕ ਉਡਾਇਆ ਜਾਂਦਾ ਸੀ, ਪਹਿਲਾਂ ਵੀ ਉਡਾਇਆ ਜਾਂਦਾ ਸੀ ਵੀ ਹਾਂ ਲੈ ਇਹ ਜਿੱਤ ਜਾਊ, ਇਹ ਐ ਕਰ ਲਊ। ਉਹ ਤੋਂ ਬਾਅਦ ਜਦੋਂ ਇਹ ਜਿੱਤ ਗਿਆ, ਫੇਰ ਮੁੜ ਕੇ ਉਹਨਾਂ ਨੂੰ ਗੱਲ ਨਾ ਆਵੇ, ਮੁੜ ਕੇ ਫੇਰ ਇਹ ਜਿਹੜੀ ਸੀਗੀ ਫੰਡਿੰਗ ਦਾ ਰੌਲਾ ਪਾ ਕੇ, ਦੇਖੋ ਜੀ ਇਹ ਤਾਂ ਫੰਡਿੰਗ ਜੀ LRT ਲਈ ਹੋਈ ਸੀ, ਇਹ ਸਕਾਈ ਟ੍ਰੇਨ ਮੰਗਦੇ ਆ, ਇਹ ਵਾਪਸ ਮੁੜ ਜਾਊਗੀ, ਫੰਡਿੰਗ ਗੌਰਮੈਂਟ ਨੇ ਦੇਣੀ ਨੀ ਗੀ। ਲਾ ਆਪਣੇ ਕਹਿ ਲਓ ਨੌਰਥ ਵੈਨਕੂਵਰ ਤੋਂ ਲੈ ਕੇ ਤਾਂ ਐਵਸਪੋਰਟ ਦੇ ਮੇਹਰਾਂ ਤੱਕ ਸਾਰੇ ਹੀ ਲੱਗਿਓ ਸੀ ਕਰਨ ਵੀ ਜੇ ਇਹ ਸਰੀ ਵਾਲੇ ਅੜਦੇ ਆ, ਸਰੀ ਵਾਲੇ ਇਹ ਨਹੀਂ ਲੈਂਦੇ ਤਾਂ ਫੰਡਿੰਗ ਸਾਨੂੰ ਦੇ ਦਿਓ, ਅਸੀਂ ਲੈ ਲੈਂਦੇ ਹਾਂ। ਸੋ ਕਹਿਣ ਦਾ ਮਤਲਬ ਬਹੁਤ ਮਜ਼ਾਕ ਉਡਾਇਆ ਗਿਆ, ਉਹਦੀ ਖਿੱਲੀ ਉਡਾਈ ਗਈ, ਪਰ ਉਹ ਆਪਣੇ ਸਟੈਂਡ ਤੇ ਕਾਇਮ ਰਿਹਾ, ਉਹਨੇ ਕਰਕੇ ਦਿਖਾ ਦਿੱਤਾ। ਦੋ ਇਸ਼ੂਆਂ ਦੇ ਉੱਤੇ ਨੇ ਪੈਰ ਗੱਡੇ ਆ, ਔਰ ਗੱਡ ਕੇ ਖੜ ਕੇ ਦਿਖਾ ਦਿੱਤਾ। ਜਿਹੜੇ ਬਾਕੀ ਆ, ਜੇ ਮੇਰੇ ਤੋਂ ਪਹਿਲਾਂ ਕਹਿ ਗਏ ਹਾਂ, ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਜਿਹੜੇ ਭਗੌੜੇ ਹੋਏ ਆ ਵੋਟਰਾਂ ਤੋਂ, ਜਿਹਨਾਂ ਨੇ ਉਹਦੇ ਨਾਲ ਖੜ ਕੇ ਸਾਰੇ ਆਪਣੇ ਹੁੰਦਰ ਤੇ ਮੁੜ ਕੇ ਲਾਸਟ ਨੇਮ ਚੇਂਜ ਕਰ ਕਰਕੇ ਤਾਂ ਆਪਣਾ ਸ਼ੋਅ ਕਰਦੇ ਆ। ਇਹ ਸਾਰੇ ਆ ਕੇ ਇੱਥੇ ਪੂਰਾ ਕਾਫੀਗੰਡਾ ਕਰਦੇ ਰਹੇ ਆ ਉਹਦੇ ਨਾਲ ਮਿਲ ਕੇ, ਮੁੜ ਕੇ ਜਾ ਕੇ ਇੱਕਦਮ ਰੰਗ ਬਦਲ ਗਏ। ਇਹਨਾਂ ਨੂੰ ਉਸ ਵੇਲੇ ਵੀ ਪਤਾ ਹੋਣਾ ਚਾਹੀਦਾ ਸੀ ਜੇ ਸਹੀ ਆਪਣੇ RCMP ਚੋਂ ਆਏ ਆ, ਇਹਨਾਂ ਦੇ ਹਿੱਤ ਆ ਉੱਥੇ, ਤਾਂ ਉਸ ਇਸ਼ੂ ਤੇ ਜਾਂ ਤਾਂ ਵੋਟਾਂ ਲੜਦੇ। ਅੱਛਾ, ਹੁਣ ਉਹ ਤੋਂ ਬਾਅਦ ਦੇਖੋ ਆਹ ਜਿਹੜਾ ਹੁਣ ਦਾ ਮਸਲਾ ਹੋਇਆ ਆ ਜਾਣੇ ਆਪਣੇ ਹੁਣ ਜਿੱਦਾਂ ਤੁਸੀਂ ਕਹਿ ਕੇ ਗਏ ਆ, ਫਿਰ ਉਹਨਾਂ ਦੀ ਇੰਟਰਪ੍ਰੀਟੇਸ਼ਨ ਸੁਣਿਓ। ਉਹਨਾਂ ਨੇ ਇੰਟਰਪ੍ਰੀਟੇਸ਼ਨ ਇੱਦਾਂ ਕਰਨੀ ਆ ਵੀ ਜਿੱਦਾਂ ਮੇਅਰ ਨੂੰ ਤਾਂ ਫਾਂਸੀ ਲੱਗ ਜਾਣੀ ਹੁਣ ਕੱਲ ਨੂੰ, ਠੀਕ ਨਾ? ਤਾਂ ਮਤਲਬ ਦੇਖੋ ਜਿਹੜੇ ਹੁਣ RCMP ਨੇ ਇਨਵੈਸਟੀਗੇਸ਼ਨ ਕਰਨੀ, RCMP ਦੇ ਅਗੇਂਸਟ ਉਹ ਮੇਅਰ ਸਾਰੀ ਲੜਾਈ ਲੜ ਰਿਹਾ ਆ, ਔਰ ਉਹਨਾਂ ਦੇ ਹੀ ਜਿੱਦਾਂ ਕਹਿ ਲਾ ਜਿਹੜੇ ਵਿੱਚੋਂ ਹੈਗੇ ਆ ਫੈਮਿਲੀ ਮੈਂਬਰ, ਉਹੀ ਚੱਕਣ ਦੇ ਮੋਹਰੀ ਆ। ਤਾਂ ਆਬਵੀਅਸਲੀ ਉਹ ਵਾਇਸ ਤਾਂ ਹੈਗਾ ਹੀ ਹੈਗਾ, ਇਹ ਤਾਂ ਪਹਿਲੇ ਦਿਨ ਤੋਂ ਦਿਸਦਾ ਸੀ ਵੀ ਵਾਇਸ ਹੈਗਾ ਆ, ਠੀਕ ਹੈ। ਜੇ ਮੇਅਰ ਨੇ ਕਿਹਾ ਵੀ ਉਹਦੇ ਪੈਰ ਦੇ ਉੱਤੇ ਕੀ ਆ, ਤਾਂ ਬੰਦਾ ਆ। ਦੂਜੀ ਗੱਲ ਆ, ਕੈਮਰਿਆਂ ਦੇ ਵਿਊਜ਼ ਤੋਂ ਐਂਗਲ ਤੋਂ ਨਹੀਂ ਬਾਜ ਪਤਾ ਲੱਗਦਾ, ਇੱਕ ਪਾਸੇ ਤੁਹਾਨੂੰ ਦਿਸਦਾ, ਦੂਜੇ ਪਾਸੇ ਹੋ ਸਕਦਾ ਨਾ ਦਿਸਦਾ ਹੋਵੇ। ਪਰ ਇਹ ਤਾਂ ਖੈਰ ਚਲੋ ਜੋ ਵੀ ਹੋਊਗਾ ਗਾਹਾਂ ਅਦਾਲਤਾਂ ਦੇ ਵਿੱਚ ਹੋਊਗਾ, ਪਰ ਮੈਂ ਤਾਂ ਇਹ ਕਹਿੰਦਾ ਵੀ ਜੋ ਵੀ ਮੇਅਰ ਕਰ ਰਿਹਾ ਸਿਟੀ ਦੇ ਲਈ ਉਹਨੂੰ ਡਟ ਕੇ ਕਰਨਾ ਚਾਹੀਦਾ, ਉਹਦੇ ਨਾਲ ਮਤਲਬ ਆਪਾਂ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਖੜਨਾ ਚਾਹੀਦਾ। ਜਿਹੜੇ ਇਸ਼ੂ ਉਠਾਏ ਸੀ, ਜਿਹੜੇ ਇਸ਼ੂਆਂ ਦੇ ਉੱਤੇ ਇਲੈਕਸ਼ਨ ਲੜੀ ਆ, ਉਹ ਲੜ ਰਿਹਾ ਆ। ਆਹ ਕੱਲ ਪਰਸੋਂ ਵੀ ਗੱਲ ਹੁੰਦੀ ਸੀ, ਕਹਿੰਦੇ ਜੀ ਅਖੇ ਮੇਅਰ ਕਹਿੰਦਾ ਸੀ ਮੈਂ ਪੁਲਿਸ ਲੈ ਆਊਂਗਾ, ਤੇ ਹੁਣ ਤਾਂ ਅਖੇ ਹਲੇ 28 ਬੰਦੇ ਆਏ ਆ। ਉਹ ਨਾਲੇ ਭਲਿਓ ਲੋਕੋ, ਤੁਹਾਨੂੰ ਸਾਰਾ ਪਤਾ ਆ ਵੀ ਉਹਦੀਆਂ ਜਿੱਦਾਂ ਕਹਿੰਦੇ ਆ ਗਰਾਰੀਆਂ ਰੈਂਚ ਕੌਣ ਸਿੱਟ ਰਿਹਾ ਆ, ਪ੍ਰੋਵਿੰਸ਼ੀਅਲ ਗੌਰਮੈਂਟ ਤੋਂ ਲੈ ਕੇ ਮਤਲਬ ਸਾਰੇ ਅੜਦੇ ਰਹੇ ਆ। ਹੁਣ ਉਹਨਾਂ ਨੇ ਇਹ ਕਹਿ ਦਿੱਤਾ, ਪਹਿਲਾਂ ਤਾਂ ਕਹਿੰਦੇ ਸੀ ਇਹਨਾਂ ਨੂੰ ਬੰਦੇ ਨੀ ਲੱਭਣੇ, ਇਹ ਲੈ ਕੇ ਕਿੱਥੋਂ ਆਉਣਗੇ ਅਫਸਰ। ਹੁਣ ਜਦੋਂ ਬੰਦੇ ਧੜਾ ਧੜਾ ਆਉਣ ਲੱਗ ਪਏ, ਹੁਣ ਕਹਿੰਦੇ ਅਸੀਂ ਇੰਨੇ ਬੰਦੇ ਤੁਸੀਂ ਲਿਜਾ ਨੀ ਸਕਦੇ, ਦੂਜੀਆਂ ਜਿਹੜੀਆਂ ਪੁਲਿਸ ਫੋਰਸਿਸ ਆ ਉਹਨਾਂ ਨੂੰ ਘਾਟਾ ਪੈਂਦਾ, ਉਹਨਾਂ ਦੀ ਨਫਰੀ ਘਟਦੀ ਆ। ਸੋ ਹੁਣ ਘਟਾ ਤਾਂ ਉਹ ਰਹੇ ਆ, ਉਹ ਤਾਂ ਕਹਿੰਦਾ ਮੈਂ 400 ਬੰਦਾ ਹਾਇਰ ਕਰਨਾ, ਉਹ ਕਹਿੰਦੇ ਨਹੀਂ ਤੂੰ 400 ਹਾਇਰ ਨੀ ਕਰ ਸਕਦਾ, 200 ਕਰ ਸਕਦਾ। ਹੁਣ ਉਹ ਬੰਦੇ ਜੇ ਆਪਣੀ ਮਰਜ਼ੀ ਨਾਲ ਉਹਨੇ ਹਾਇਰ ਕਰ ਰਹੇ ਹੋਣ, ਫੇਰ ਤਾਂ ਹੋ ਜਾਏ। ਗਰਾਰੀਆਂ ਜਿਹੜੇ ਤਾਂ ਇਹ ਸਿੱਟ ਰਹੇ ਆ, ਤੇ ਜਿਹੜੇ ਇੰਟਰਪ੍ਰੀਟੇਟ ਕਰਨ ਵਾਲੇ ਆ ਉਹ ਇਹ ਕਹਿ ਰਹੇ ਆ, ਲਓ ਜੀ ਕਹਿੰਦੇ 28 ਤੱਕ ਸਕਾਈ ਟ੍ਰੇਨ ਦੀ ਡੇਟ ਪੈ ਗਈ, ਹੁਣ 28 ਤੱਕ ਹੌਲੀ ਹੌਲੀ ਇਹਨਾਂ ਦੇ ਕੋਲ ਬੰਦੇ ਅਸੀਂ ਹਾਇਰ ਹੋਣੇ ਆ,
हायर क्यों नहीं कर रहा, मतलब इन्हां लोकां नूं जिहड़ा कहिंदे बुद्धू बना रहे आ, जिहड़े सुण देखण वाले उहनां दा अपना जिहड़ा दिमाग हुंदा ही नहीं। सो इह आ वी चलो ठीक आ, करन वालिआं ने करी जाणा आ, ते कहिंदे हुंदे हत्थ अपने मस्तिआं ते तुरदा रहिंदा। सो इह हिसाब नाल मेयर नूं चलदे रहिणा चाहीदा, कोई एड्डी बुरी वाली गल नहीं गी। बथेरे वड्डे वड्डे चक्कर इदां दे हो जांदे आ जिहनां चों लोकी निकलदे आ और सच्चाई निकलदी आ। बाकी तुहाडा इशू लिआउण लई मेहरबानी, थैंक यू। जद पंजाब चों ठिल्लिया होया संघर्ष दिल्ली जाके बैठा दिल्ली दीआं बरूहां ते, तां बड़ा रेड़का रिहा उत्थे, ब्याह मोग के अड़ाड़ जोग के साडा बड़ा जोर लग्या इत्थे, हक आलिआं दा वी अगेंस्ट आलिआं दा वी, ओ आ करता जी हुण इहनां ने आ करता जी हुण हुण जिन्हां दी मदद मैं हुण इही कहिंदा वी नगार खाने च तूती दी कोई सुणदा, जिन्हां दी धिर जां तुसीं बणदे हो घट्टो घट्ट उहनां दा ही मूंह सुंघ लो वी भाई की करोंगे अखीर, ते असीं ना कितें कल्ले रहि जाईए तुसीं टैंपू लै जाओ भजा के। राजनीतिक बंदिआं ने राजनीति करनी है। अखीर प्रधानमंत्री मोदी उहनां ने अपनी राजनीतिक बड़ा उहनां कोल समां 10-12 साल उह सीएम रहे ने, दूजी पारी दे प्राइम मिनिस्टर ने, ते आले दुआले घाग बंदे ने, कला तो प्रधानमंत्री है नहीं, उन्होंने बहुत आड़ दाल जी ने दसिया भी सानू ये ठीक नहीं, राजनीति दे लई सानू ये ठीक करना पैना, यूपी ते पंजाब दीआं चोणां आ रही हैं। चलो होगी गल, हुण विरोध तां कित्थे रही फिर, उह गल तां जित गए, उह केस भी जित गए, ते सारे कानून भी जिहड़े ने उन्होंने रद्द करते, नाल उन्होंने प्रधानमंत्री ने कहता गुरु नानक पातशाह दे प्रकाश पुरब ते भी चलो जे नहीं थोनू सूट मैं विड्रा करना। ये जिहड़ियां चीजा देखो पहला ही 47 तो बाद चीजा तो बहुत हुई, पर सानू सियासी सोच नहीं सी, इस चीज ने सानू उस जगह ते लिया के खड़ाया। इदो पहला भी पिछले साल तो पहला भी साडे हालत कोई बाले चंगे नहीं सी, हुण भी साडे इहदा नाल हालत नहीं बदल जाने, जे मेरे 5 लाख का कर्जा है वो कर्जा खड़ा लै गया, हुण उहदे लई सेंटर कुछ नहीं कर सकता। उहदे लई 1997 तो जब पंजाब से संघर्ष खत्म हुआ 1997 तो लैके 2017 तक जां हुण 22 तक 25 सालां दे विच 10,000 तो लैके 3 लाख का कर्जा होया कि उहदे लई जिन्हां ने रूल किया वह जिम्मेवार ने, चाहे कांग्रेस है चाहे अकाली दल है, उहनां नूं तुसीं जिहड़ा है उहदे लई। हां सेंटर सरकार ने की किया नहीं किया उह उस समय दी गल है, एक दूजे ते ही जिहड़ा असीं तां कहना उह उहनां नूं कहिंदे ने, उहनां नूं कहिंदे ने, पर इस मोर्चे ने जिहड़ा कुछ दिल्ली दीआं जिहड़ियां जाके बरूहां ते कीता, की कुछ इहदे च होया, इहदे च खिच ताण धर्म धर्म तों परां, इहदे च सिख धर्म दीआं क्यों गल्लां हुंदीआं ने, इहदे च बिना धर्म दीआं गल्लां हुण कुछ भी होया, उह निजीआं आपस विच रड़क रही ते की कुछ जिहड़ा उहदे तों स्टेज तो बोलिया गया, ते 26 जनवरी तो बाद जिहड़ा स्टेज तो पैसे लैण दीआं गल्लां, पल्ले तक दे शब्द, मतलब वह भी सिरे चढ़ के कहानी गई हुई सी, जिहड़ी धर्म नाल ईरखा सी उहने दिखा दिता कि हुण समां। पर सारियां चीजां जिहड़ियां उह सार्थक हो गईआं, कट्ठे 10 बंदे तुरे जांदे ने उहनां दा नहीं मन मिलदा, कोई कोई बस चढ़ जा, कोई कोई टैंपू, कोई कहिंदे तुर के चल, एक नूं पाणी दी थिआ लागी, दूजा कहिंदा चाह पीणा, लखां बंदिआं दा इकट्ठ, पर उत्थे जाके जिहड़ा दिल्ली दे आले दुआले बणाया गल उह वेखण वाली है। असीं तां उरे ही बैठे सी, जिहड़ा जज्बा उहनां ने जिहड़े जज्बे दे नाल उत्थे कम्म कीता, जिथे पता नहीं सी सुते पिया ते किधरों कोई ट्रक चढ़ जू आके की कुछ हो सकता, उत्थे कुछ नहीं सी पता, 700 दे करीब जाना गईआं शहीद होए ने, फोटोआं भेजीआं ने किवें साल साल मुंडे, विक्की गरेवाल एक मुंडा आलमगीर दा, उहदीआं फोटोआं रवि गरेवाल ने भेजीआं, मार मार के डांगा पिछा सारा चिलता, ना बह होवे ना उठ होवे ना वाशरूम जा, इह सौखा नहीं है संघर्ष दे राह घर छड्डणे सौखे नहीं, तवारीखां सर करनियां सौखियां नहीं, तवारीखां दा रूप अलग अलग हो सकता है, यह नहीं मैं कह रहा कि ठीक आ कि नहीं, वह तो लोग दसते हैं भी उन्होंने की चंगा की माड़ा, पर अपनी जिंदगी दे सुख चैन छड्ड के, अपना बलख बखारा चुवारा छड्ड के जाके टीना दीआं छत्तां ते सड़कड़े दीआं छत्तां दे विच रहना, पर पिंड बसाता पिंड,
ਜਿਹ ਚ ਪ੍ਰਵਾਸੀਆਂ ਨੇ ਦੱਸਤਾ ਵੀ ਆਹ ਅਸੀਂ ਬੈਠੇ ਹਾਂ, ਜਦ ਮਗਰੀਆਂ ਭਰ ਭਰ ਕੇ ਨੋਟਾਂ ਦੀਆਂ ਇੱਥੋਂ ਗਿਰੀਆਂ, ਉਹਨਾਂ ਨੇ ਸਾਰਾ ਕੁਛ ਕੀਤਾ ਉੱਥੇ। ਜੇ ਤੁਸੀਂ ਕਹਿ ਦੋ ਵੀ ਪੰਜਾਬ ਦੇ ਵਿੱਚੋਂ ਕਿੰਨਾ ਕੁ ਧਨ ਆ ਗਿਆ, ਉਹ ਬਹੁਤ ਔਖਾ। ਪੰਜਾਬ ਤੋਂ ਤਾਂ ਆ ਕੇ ਉੱਥੇ ਬੈਠੇ 20-50 ਹਜ਼ਾਰ ਬੰਦੇ ਦਾ ਲੰਗਰ ਚੱਲਣਾ, ਨਾਲ ਦੇ ਆਲੇ ਦੁਆਲੇ ਪਿੰਡਾਂ ਦੇ ਗਰੀਬ ਜਵਾਕ ਜੱਲੇ ਤੇ ਦਵਾਈ ਦੱਪਾ ਲੈਣ ਵਾਲੇ, ਉੱਥੇ ਉਹਦੇ ਦਰਬਾਰ ਦੇ ਵਿੱਚ ਕੋਈ ਘਾਟ ਥੋੜਾ ਸੀ। ਤੇ ਇੱਕ ਵਾਰ ਦਿਖਾ ਦਿੱਤਾ ਕੌਮ ਨੇ ਬਈ ਇਹ ਅਮਲੀ ਕਹਿ ਲਓ, ਇਹ ਬਲੈਕੀ ਕਹਿ ਲਓ, ਇਹ ਕੁੜੀ ਮਾਰ ਕਹਿ ਲਓ, ਇਹਦਾ ਚ ਆਹ ਹੋ ਗਿਆ, ਇਹਦਾ ਚ ਆਹ ਹੋ ਗਿਆ, ਉਹਨਾਂ ਨੇ ਦਿਖਾਤਾ। ਇਹਨੇ ਹੋਣ ਨੀ ਦਿੰਦੇ ਅਸੀਂ ਕੁਛ, ਅਸੀਂ ਸਾਰਾ ਕੁਛ ਹੀ ਕਰ ਦਿੰਦੇ ਹਾਂ। ਕਿਸੇ ਨੇ ਲਿਖਿਆ ਬਹੁਤ ਵਧੀਆ, ਕਹਿੰਦੇ ਰਜਾਈ ਦੀ ਤੈ ਜੀ ਲਵੇਗਾ, ਚੱਲ ਉੱਠ ਹੋਣਾ ਘਰਾਂ ਨੂੰ ਜਾਣਾ ਅੱਜ। ਕਹਿੰਦਾ ਕੀ ਛੱਡ ਚੱਲੇ ਆ? ਉਹ ਕਹਿੰਦਾ ਪਾਣੀ ਦੀ ਤੋਪ ਜਿਹੜੀ ਸੀ ਉਹਦੇ ਬੂਟਾਂ ਦੇ ਨਿਸ਼ਾਨ ਨੇ, ਸੜਕ ਦੇ ਕੰਢੇ ਲਾਡਾਂ ਨਾਲ ਪਾਲਿਆ ਧਣੀਆਂ, ਖੁੰਡਿਆਂ ਦੀਆਂ ਨੋਕਾਂ ਦੇ ਭਾਰ ਰਾਜਧਾਨੀ ਦੀ ਇੱਕ ਚ ਕੀਤੀਆਂ ਮੋਰੀਆਂ ਨੇ, ਹਵਾ ਚ ਉੱਡਦੀ ਹੋਈ ਬੇਪਰਵਾਹੀ ਤੇ ਬੇਸ ਖੌਫ ਹਾਸੇ ਲੈ ਕੇ। ਕਹਿੰਦਾ ਕੀ ਚੱਲਿਆ? ਕਹਿੰਦਾ ਲੈ ਕੇ ਚੱਲੇ ਜ਼ੁਰਤ ਜਿਗਰਾ ਤੇ ਜਿੱਤ। ਟਰੈਟ ਹੌਲੀ ਕਿਉਂ ਇੰਨਾ ਚਲਾਉਣਾ ਫਿਰ, ਟਰਾਲੀ ਤਾਂ ਖਾਲੀ ਹੈ। ਕਹਿੰਦਾ ਕੌਗੌਰ ਨਾਲ ਤਾਂ ਵੇਖ ਪਿੱਛੇ, ਟਰਾਲੀ ਤਾਂ ਨੱਕੋ ਨੱਕ ਤੂਸੀ ਪਈ ਹੈ ਹੱਕਾਂ ਨਾਲ, ਹੱਕ ਬਾਹਰ ਡਿੱਗਦੇ ਆ। ਇਹ ਮਾਡਰਨ ਹਿਸਟਰੀ ਦੀ ਅੱਜ ਦੇ ਸਮੇਂ ਦੀ 70 ਤੋਂ 94 ਤੱਕ ਚੱਲੇ ਸਿੱਖ ਸੰਘਰਸ਼ ਦੇ ਬਾਰੇ ਮੁਲਾਂਕਣ ਵੇਲੇ ਅਸੀਂ ਆਪਾਂ ਕਹਿ ਦਈਏ 12-15-18 ਸਾਲਾਂ ਦੇ, ਉਹਦਾ ਮੁਲਾਂਕਣ ਆਪਾਂ ਨੀ ਕਰ ਸਕਦੇ, ਛੋਟੇ ਸੀ, ਦੂਰੋਂ ਨੀ ਆਪਾਂ ਵੇਖਿਆ। ਨਕਸਲ ਲਹਿਰ ਵੇਲੇ ਹਲੇ ਜੰਮੇ ਹੀ ਸੀ। ਇਹਨੂੰ ਵੇਖ ਲਿਆ ਵੀ ਕੌਮ ਕਿਵੇਂ ਇੱਕ ਸੁਰ ਹੁੰਦੀ ਆ। ਹੁਣ ਜਿਹਨਾਂ ਨੂੰ ਧਰਮ ਤੋਂ ਨਫ਼ਰਤ, ਪੰਜਾਬੀ ਕਹਿ ਦਿਓ, ਪੰਜਾਬੀ ਕੌਮ, ਤੇ ਮੈਂ ਧਰਮ ਦੀ ਗੱਲ ਕਰੂੰਗਾ, ਮੈਨੂੰ ਆਪਣਾ ਵਧੀਆ ਲੱਗਦਾ ਵੀ ਸਿੱਖ ਕੌਮ ਨੇ ਜਾ ਕੇ ਉੱਥੇ ਰਾਹ ਪਾਇਆ। ਇਹੋ ਨੀ ਵੀ ਬਾਕੀ ਲੋਕ ਨੀ ਗਏ, ਬਾਕੀ ਵੀ ਗਏ ਦੇ ਨਾਲ, ਪਰ ਬਹੁਤਾਤ ਜਿਹਨਾਂ ਦੀ ਸੀ ਉਹਨਾਂ ਨੇ ਜਾ ਕੇ ਗੁਰੂ ਦੀ ਪੰਗਤ ਤੇ ਸੰਗਤ, ਕੰਸੈਪਟ ਤਾਂ ਉਹੀ ਹੈ, ਜਕਾਰੇ ਉਹੀ ਨੇ। ਗੁਰੂ ਦੀਆਂ ਲਾਜ਼ਮੀਆਂ ਫੌਜਾਂ ਨਿਹੰਗ ਸਿੰਘਾਂ ਨੇ ਦਸਤਾ ਬੈਠ ਕੇ ਤੇ ਕੀ ਅਸੀਂ ਕਰ ਸਕਦੇ। ਹੁਣ ਇਹਦੇ ਚੋਂ ਕਿਉਂ ਜੀ ਰਾਜਨੀਤੀ ਨਿਕਲਣੀ ਆ, 22 ਨੂੰ ਕਿਵੇਂ ਪ੍ਰਭਾਵਿਤ ਕਰਨਾ, ਪੰਜਾਬ ਕਿੱਧਰ ਨੂੰ ਹਲੇ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸ। ਰਾਜਨੀਤੀ ਚ ਜਾਣਾ ਚਾਹੀਦਾ, ਰਾਜਨੀਤੀ ਚ ਨਹੀਂ। ਤੁਸੀਂ ਇਹ ਦੇਖੋ ਬਈ ਇਸ ਨੂੰ ਇੰਨਾ ਲੰਮਾ ਸਮਾਂ ਚਲਾਉਣਾ ਜਿਹੜਾ ਹੈ, ਕਿਹੜੀ ਸ਼ਕਤੀ ਸੀ ਜਿਹੜੀ ਇਹਨੂੰ ਚਲਾਉਂਦੀ ਰਹੀ? ਚਾਰ ਬੰਦੇ ਰੱਖਣੇ ਹੋਣ ਘਰ ਦੀ ਬੇਸਮੈਂਟ ਚ, ਨਾਲੇ ਅੱਡ ਰਹਿੰਦੇ ਨੇ, ਮਹੀਨੇ ਬਾਅਦ ਕੌਲੇ ਨਾਲ ਖੜਾ ਖਾਜ ਕਰੀ ਕਰਦਾ ਬੰਦਾ, ਕਹਿੰਦਾ ਮਾਰ ਗਏ ਬਹੁਤ ਆ, ਇੱਥੇ ਪਾਣੀ ਥੋੜਾ ਜਿਹਾ ਘੱਟ ਕਾਇਆ ਕਰਿਆ ਕਰੋ, ਗਰਮ ਪਾਣੀ ਦਾ ਬਿੱਲ ਬਹੁਤ ਆਉਂਦਾ ਬਾਈ, ਪਾਣੀ ਵਾਲੀ ਸੀਟ ਆ ਇਹ, ਕਹਦੇ ਨਾ ਉੱਥੇ ਪਤਾ ਹੀ ਨੀ ਕਿੱਥੋਂ ਆ ਰਹੇ ਨੇ, ਕੌਣ ਛਕਾ ਰਿਹਾ, ਕੌਣ ਛੱਕ ਰਿਹਾ, ਇੱਕੋ ਹੀ ਰੂਪ ਆ, ਜਿਹੜਾ ਆ ਜਾਵੇ ਉਹੀ ਰਾਜੀ ਜਾਵੇ। ਜਾਂਦੇ ਨੇ 300 ਕਿਲੋਮੀਟਰ ਦਰਾਹਿਓ ਲੁਧਿਆਣੇ ਫਤਿਹਗੜ੍ਹ ਸਾਹਿਬ ਤੋਂ, ਸਵੇਰੇ ਜਾਂਦੇ ਨੇ ਹੱਥ ਨੇ ਮੁੜੇ ਆਉਂਦੇ, ਜਿਵੇਂ ਹੱਥ ਲਾ ਕੇ ਮੁੜੇ ਆ, ਗਏ ਤੇ ਆਏ ਬਸ, ਟਰੈਕਟਰ ਗਏ ਤੇ ਟਰੈਕਟਰ ਆਏ, ਤੁਰ ਕੇ ਕੋਈ ਪੈਦਲ ਕੋਈ ਸਾਈਕਲ ਤੇ। ਯੂਪੀ ਤੇ ਹਰਿਆਣੇ ਵਾਲਿਆਂ ਨੇ ਆ ਕੇ ਜਿਹੜੀ ਸਾਂਝ ਪੈਦਾ ਕੀਤੀ ਉਹਨੇ ਸਿਰੇ ਲਾਤੀ। ਟਕੈਤ ਦੇ ਬਿਆਨ ਏਡੇ ਗਰਮ ਆ ਗਏ, ਉਹ ਕਹਿੰਦਾ ਵੀ ਟਨਾਂ ਦੇ ਟਨ ਸੋਨਾ ਚੜਾਈ ਜਾਂਦੇ ਹੋ ਮੰਦਰਾਂ ਦੇ ਵਿੱਚ, ਚਾਹ ਦਾ ਕੱਪ ਨੀ ਤੁਹਾਨੂੰ ਕਿਸੇ ਨੇ ਦਿੱਤਾ। ਨੌਨ ਸਿੱਖ ਹੋ ਕੇ ਸਿੱਖਾਂ ਦੇ ਬਾਰੇ ਜਿਹੜੀ ਗੱਲ ਟਕੈਤ ਨੇ ਕੀਤੀ ਹੈ, ਉਹ ਗੱਲ ਉਹਨੇ ਬਹੁਤ ਵੱਡੀ ਕੀਤੀ। ਹਰਿਆਣੇ ਦੇ ਤਾਊ ਹੋਣੀ ਉਹ ਕਹਿੰਦੇ ਹੁਣ ਪਤਾ ਲੱਗਿਆ ਤੁਸੀਂ ਚੰਗੇ ਬਹੁਤ ਹੋ। ਇਹ ਸੰਘਰਸ਼ ਦਾ ਮਹਾਨ, ਇਹ ਸੰਘਰਸ਼ ਦਾ ਪਿਆਰ, ਪਰ ਸਿਰੇ ਲੱਗੀ ਗੱਲ ਜਿਹੜਾ ਇੱਥੇ ਜ਼ਰੂਰ ਲੱਗਿਆ ਮਿਸ਼ਰੀ ਖਾ ਕੇ ਤੇ ਲੈਕੀਆਂ ਚੱਬ ਕੇ, ਉਹਨੇ ਤਾਂ ਸਿਰੇ ਲਾ ਦੇ ਨਾ ਕਹਾਣੀ ਵੀ ਕਦ ਫੇਲ ਹੋਵੇ, ਕਦ ਡਾਂਗ ਫਿਰੇ ਇਹਨਾਂ ਦੇ, ਤੇ ਕਾਹਦੇ ਪਿੰਡ ਨੂੰ ਆਉਣ ਬਸ। ਹੁਣ ਉਹ ਜਿੱਤ ਕੇ ਆ ਗਏ, ਹੁਣ ਕਿਹੜੇ ਲਫ਼ਜ਼ ਵਰਤਾਂਗੇ ਉਹਨਾਂ ਨੂੰ? ਤਾਂ ਹੀ ਕਹਿੰਦੇ ਐਕਸਟ੍ਰੀਮ ਨਾ ਜਾਓ, ਨਾ ਦੁਸ਼ਮਣੀ ਕਰੋ, ਨਾ ਕਿਸੇ ਦੇ ਹੱਕ ਚ ਜਾਓ, ਕਈ ਵਾਰ ਮੁੜਨਾ ਪੈਂਦਾ। ਹੁਣ ਜਿਹੜੇ ਦਿੱਲੀ ਬੈਠੇ ਨੇ ਉਹਨਾਂ ਗਲਿਆਰਿਆਂ ਦੇ ਵਿੱਚ, ਸਾਡੇ ਕਹੇ ਦਾ ਉਹਨਾਂ ਦਾ ਕੋਈ ਮਤਲਬ ਹੈ? ਮੈਂ ਉਹਨਾਂ ਦੇ ਹੱਕ ਚ ਬੋਲੀ ਜਾਵਾਂ, ਮੈਂ ਉਹਨਾਂ ਦੇ ਅਗੇਂਸਟ ਬੋਲੀ ਚੱਲਾਂ, ਸਾਸੀ ਕੌਣ ਹੈ ਉਹਨਾਂ ਲਈ? ਅਸੀਂ ਉਈਓ ਲਾਂਗੜ ਚੱਕੀਏ ਕਿ ਨਹੀਂ ਸਾਡੇ ਕਹੇ ਤੇ ਹੋਊ ਕੁਛ,
ਕੀ ਹੋਊਗਾ, ਖੜ ਲਓ ਟਵਿੱਟਰ ਤੇ ਬੋਲ ਲਓ, ਬਾਹਰ ਖੜ ਕੇ ਯੂਟਿਊਬ ਪਾ ਲਓ, ਮੈਂ ਇਹ ਕਹਿ ਰਿਹਾ ਮੈਂ ਉਹ ਕੁਛ ਕਹਿ ਚੱਲੋ, ਪਰ ਪੰਜਾਬ ਵਸਦਾ ਰਹੇ, ਸਾਰੇ ਧਰਮ ਦਾ ਸਤਿਕਾਰ ਹੋਵੇ, ਧਰਮ ਦੇ ਨਾਂ ਤੇ ਕਿਸੇ ਤੇ ਜ਼ੁਲਮ ਨਾ ਹੋਵੇ, ਇਹ ਗੱਲਾਂ ਸਾਡੀਆਂ ਰਾਹ ਨੇ ਸਾਡੇ। ਤੇ ਜਦ ਉਹ ਹੁਣ ਜਨਮ ਜਿਉਣ ਤੇ ਮਰਨ ਦੀ ਲੜਾਈ ਲੜ ਰਹੇ ਸੀ, ਉਹ ਕਹਿੰਦੇ ਸਾਡੇ ਕੋਲ ਰਿਹਾ ਹੀ ਕੱਖ ਨੀ, ਜੇ ਤੁਹਾਡਾ ਅਡਾਨੀ ਆ ਕੇ ਲਊਗਾ ਹੁਣ ਕਿਤੇ ਹੁਣ ਥੋੜਾ ਬਣ ਗਏ, ਕਿੱਡੀਆਂ ਕਿੱਡੀਆਂ ਸੈਲੋ ਕਿੱਡੇ ਬਣੇ ਤਲਵੰਡੀ ਭਾਈ ਕੋਲ ਬਣੇ ਬਣਾਈਆਂ ਕਰ ਜਿਹੜੀਆਂ ਅੰਦਰ ਜਾਂਦੀਆਂ ਨੇ ਟ੍ਰੇਨਾਂ ਕਿਹੜੇ ਵੇਲੇ ਬਣੀਆਂ, ਉਹ ਉਦਘਾਟਨ ਕਿਹੜੇ ਸਰਕਾਰ ਨੇ ਕੀਤਾ, ਦੱਸਿਆ ਕਿਸੇ ਨੇ ਵੀ ਆਹ ਭਾਈ ਤੁਹਾਡੇ ਸੂਬੇ ਚ ਬਣ ਰਿਹਾ? ਪ੍ਰਧਾਨ ਮੁੱਖ ਮੰਤਰੀ ਦਾ ਫਰਜ਼ ਨੀ ਸੀ ਕੀ ਜਿਹੜਾ ਬਣਾ ਕੇ ਅਲਾਓ ਕਰ ਰਿਹਾ? ਪਰ ਇਉਂ ਸੀ ਵੀ ਚੱਲ ਪਹਿਲਾਂ ਵੀ ਲੁੱਟੀ ਦੇ ਆਏ ਇਹਨਾਂ ਦਾ ਹੁਣ ਲੰਘਾ ਦਾਂਗੇ। ਹਾਲੇ ਬਹੁਤਾਂ ਨੇ ਜਿਹਨਾਂ ਨੂੰ ਚੰਗੇ ਲੱਗਦੇ ਸੀ ਉਹ ਵੀ ਤੁਹਾਨੂੰ ਇਹ ਖੁੱਲ ਜੂ, ਤੁਸੀਂ ਫਸਲ ਜਿਵੇਂ ਮਰਜ਼ੀ ਵੇਚ ਲਿਓ, ਪਰ ਉਹ ਜਿਹਨਾਂ ਨੂੰ ਤੁਸੀਂ ਦੇ ਰਹੇ ਹੋ ਦੇਸੀ ਘਿਓ, ਕਹਿੰਦਾ ਨਹੀਂ ਅਸੀਂ ਲੈਣਾ, ਸਾਨੂੰ ਫਾਰਮੀ ਚੰਗਾ ਤੂੰ ਰੱਖ ਦੇਸੀ ਘਿਓ ਆਪਾਂ। ਪਰ ਸਭ ਤੋਂ ਵੱਡੀ ਗੱਲ ਦੇਖੋ ਇਹ ਕਿੰਨਾ ਕੁ ਆਰਥਿਕ ਹਾਲਤ, ਕਿੰਨੀ ਕੁ ਰਾਜਨੀਤਿਕ ਸਾਡਾ ਪੰਜਾਬ ਸਹੀ ਹੋਊ ਇਹ ਨੀ ਮੈਂ ਕਹਿ ਸਕਦਾ, ਪਰ ਸੰਘਰਸ਼ ਦੀ ਮੋਰਚੇ ਦੀ ਜਿਹੜੀ ਜਿੱਤ ਹੋਣੀ ਆ ਉਹ ਇੱਕ ਦੁਆਰਾ ਤਵਾਰੀਖਾਂ ਨੂੰ ਫੋਲਦੇ ਜਿਹੜੇ ਲੋਕਾਂ ਨੇ ਮਗਰੀਆਂ ਬੰਨ ਬੰਨ ਕੇ ਜਿਹੜੀਆਂ ਪੰਡਾਂ ਤੂੜੀ ਵਾਲੇ ਰੱਖਿਆ ਵੀ ਇਹ ਤਾਂ ਜਦ ਦੀਆਂ ਗੱਲਾਂ, ਹੁਣ ਨੀ ਨਾ ਲੂਏ ਜੰਮਦੇ, ਹੁਣ ਦੀਆਂ ਗੱਲਾਂ ਨੀ ਹੈ, ਫੇਰ ਜੰਮ ਪਏ, ਦਿਖਾਤਾ ਉਹਨਾਂ ਨੇ ਬਿਨਾਂ ਦਾ ਉਹ ਨਲੂਆ ਨੀ ਜਾਂਦਾ। ਗੁਰੂ ਦੇ ਬਾਜ ਉਡਾਰੀ ਭਰਦੇ ਆ, ਸੰਤ ਰਾਮ ਅਦਾਸੀ ਦੀਆਂ ਜਿਹੜੀਆਂ ਗੱਲਾਂ ਉਹ ਆਜਾ ਪੁੱਤ ਜੱਗਿਆ ਲੋਕ ਹਲੇ ਵੀ ਸੁਣਦੇ। ਤਾਂ ਹਰਜੀਤ ਸਿੰਘ ਲਾਈਨ ਨੰਬਰ 4। ਹੈਲੋ, ਸਤਿ ਸ੍ਰੀ ਅਕਾਲ ਹਰਜੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਹਰਜੀਤ ਸਿੰਘ ਜੀ, ਇੱਕ ਸਾਲ ਦੇ ਹੋ ਗਿਆ ਮੋਰਚਾ ਚੱਲਦੇ ਨੂੰ, ਬੜੇ ਉਤਰਾਅ ਚੜਾਏ, ਬੜੀਆਂ ਗੱਲਾਂ ਹੋਈਆਂ ਇੱਥੇ ਵੀ ਉੱਥੇ ਵੀ, ਮਤਲਬ ਇਸ ਮੋਰਚੇ ਦੇ ਚੱਲਦੇ ਦੌਰਾਨ ਮਤਲਬ ਕੁਛ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ ਜਿਹੜੀਆਂ ਕਦੇ ਸੋਚੀਆਂ ਵੀ ਨੀ ਸੀ। ਚਲੋ ਉਹ ਜਿਹੜਾ ਵਿਰੋਧੀ ਸੀ ਉਹਨਾਂ ਨੇ ਤਾਂ ਕਰਨੀਆਂ ਸੀ, ਜਿਹਨਾਂ ਦੇ ਸਿੰਘ ਲੱਗਦਾ ਸੀ ਜੇ ਸਰਦਾਰ ਕਹਾਉਂਦੇ ਸੀ, ਜਿਹੜਾ ਉਹਨਾਂ ਨੇ ਮਤਲਬ ਜ਼ਖਮ ਦਿੱਤੇ, ਉਹਨਾਂ ਨੇ ਜਿਹੜਾ ਛੰਡਿਆ ਉਹ ਮਤਲਬ ਬੜਾ ਦਰਦ ਦਿੱਤਾ। ਉਹਦੇ ਮਤਲਬ ਸੱਚਾਈ ਵੀ ਸਾਹਮਣੇ ਆਈ ਵੀ ਸਾਡੇ ਵਿੱਚ ਹੀ ਇਹੋ ਜਿਹੇ ਬੈਠੇ ਜਿਹੜੇ ਕੌਮ ਨੂੰ, ਭਾਈਚਾਰੇ ਨੂੰ ਤੇ ਮਤਲਬ ਸਿੱਖਾਂ ਨੂੰ ਮਤਲਬ ਦੇਖਣਾ ਹੀ ਨੀ ਚਾਹੁੰਦੇ, ਹਰ ਰੱਖ ਇਹੀ ਚਾਹੁੰਦੇ ਆ ਵੀ ਇਹ ਦੱਬੇ ਜਾਣ। ਹਨਾ, ਦੂਜੇ ਪਾਸੇ ਜਿਹੜੀ ਮੋਰਚੇ ਦੀ ਗੱਲ ਆ, ਦੇਖੋ ਇੱਕ ਤਾਂ ਮਿੱਟੀ ਚੋਂ ਪੈਦਾ ਹੋਏ, ਮਿੱਟੀ ਨਾਲ ਮਿੱਟੀ ਹੋਣ ਵਾਲੇ ਕਿਸਾਨ ਸੀ, ਤੇ ਦੂਜਾ ਸਾਰਿਆਂ ਨੂੰ ਵੱਡਾ ਵਿਸ਼ਵਾਸ ਇਹ ਸੀ ਵੀ ਸਾਡਾ 300 ਸਾਲ ਦਾ ਇਤਿਹਾਸ, ਗੁਰੂਆਂ ਦੀ ਸਾਡੇ ਬਾਣੀ ਤੇ ਉਹਨਾਂ ਦਾ ਲਹੂ ਭਿੱਜਿਆ ਇਤਿਹਾਸ ਸਿੰਘਾਂ ਸੂਰਮਿਆਂ ਦਾ, ਉਹ ਝੂਠਾ ਨਹੀਂ ਸੀ ਹੋ ਸਕਦਾ ਕਦੇ ਵੀ, ਕਿਉਂਕਿ ਉਹ ਝੂਠਾ ਹੋ ਜਾਂਦਾ ਫਿਰ ਤਾਂ ਸਾਰਾ ਹੀ ਮੁੱਕ ਜਾਣਾ ਸੀ ਗੱਲ। ਇਹ ਤਾਂ ਚਲੋ ਇੱਕ ਮੋਦੀ ਦਾ, ਇੱਕ ਸਟੇਟ ਦਾ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਆ। ਦੇਖੋ ਉੱਥੇ ਅੱਧੀ ਅੱਧੀ ਦੁਨੀਆਂ ਦੇ ਮਾਲਕ, ਅਕਬਰ ਵਰਗੇ, ਸਿਕੰਦਰ ਵਰਗੇ, ਹੋਰ ਇੱਧਰ ਉੱਧਰ ਕਿੰਨੇ ਅਬਦਾਲੀ ਵਰਗੇ, ਅੱਧੀ ਅੱਧੀ ਦੁਨੀਆਂ ਦੇ ਮਾਲਕ ਜਿਹਨਾਂ ਦੀ ਮਤਲਬ ਰਾਜ ਦੇ ਵਿੱਚ ਸੂਰਜ ਨੀ ਸੀ ਸਭ ਦਾ, ਅੰਗਰੇਜ਼ ਲਾ ਲਓ, ਉਹਨਾਂ ਨੂੰ ਵੀ ਮਤਲਬ ਇਹਨਾਂ ਦੇ ਅੱਗੇ ਝੁਕਣਾ ਪਿਆ, ਇਹਨਾਂ ਦੇ ਸਿਰ ਅੱਗੇ। ਪਰ ਇਹੀ ਵਿਸ਼ਵਾਸ ਸੀ ਵੀ ਇਹ ਕਦੇ ਇਹ ਮਤਲਬ ਜਿਹੜਾ ਏਡਾ ਵੱਡਾ ਸਾਡਾ ਇਤਿਹਾਸ ਆ ਉਹ ਝੂਠਾ ਨੀ ਹੋ ਸਕਦਾ, ਉਹ ਮਤਲਬ ਹਮੇਸ਼ਾ ਜਿੱਤ ਕੇ ਜਾਊਗਾ। ਪਰ ਇਹੀ ਖੁਸ਼ੀ ਆ ਵੀ ਜਿਹੜੇ ਇਹ ਸਾਨੂੰ ਮਤਲਬ ਇੱਥੇ ਢੇਡਾ ਕਰਦੇ ਸੀ ਜਾਂ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ, ਮਤਲਬ ਅਸੀਂ ਜੀ ਦੂਜਾ ਪੱਖ ਵੀ ਪੇਸ਼ ਕਰਨਾ, ਮਤਲਬ ਉਹਨਾਂ ਨੂੰ ਅੱਜ ਬੜੀ ਮਤਲਬ ਉਹ ਦੇਖਣਾ ਪਿਆ ਵੀ ਹੁਣ ਝੂਠੇ ਹੋ ਕੇ ਮਤਲਬ ਸੱਚ ਦੀ ਜਿੱਤ ਹੋਈ ਆ, ਇਹੀ ਬਹੁਤ ਖੁਸ਼ੀ ਦੀ ਗੱਲ ਆ। ਗਾਹਾਂ ਆਉਣ ਵਾਲੀ ਗੱਲ ਇਹ ਵੀ ਹੁਣ ਇਹ ਜਿਹੜਾ ਪੰਜਾਬ ਦੇ ਵਿੱਚ ਇਹ ਮੋਰਚਾ ਤਾਂ ਜਿੱਤ ਲਿਆ, ਪੰਜਾਬ ਦੇ ਵਿੱਚ ਜਾ ਕੇ ਵੀ ਉਹ ਇਹਦਾ ਮਤਲਬ ਜਿਹੜਾ ਕੋਈ ਹੰਢਾਇਆ ਉਹ ਭੁੱਲਣਾ ਨੀ ਚਾਹੀਦਾ, ਫੇਰ ਹੀ ਇਹਦਾ ਫਾਇਦਾ, ਉੱਥੇ ਜਾ ਕੇ ਫੇਰ ਉਹੀ ਕੁਛ ਕਰਨਾ, ਫੇਰ ਤਾਂ ਜਾ ਜਾ ਜਿੱਤਿਆ ਜਾ ਜਾ ਨਾ ਜਿੱਤਿਆ, ਪਰ ਇਹੀ ਜਿੱਤ ਦੀ ਖੁਸ਼ੀ ਆ। ਥੈਂਕ ਯੂ ਜੀ। ਜੀ ਤਾਂ ਹਰਪਾਲ ਸਿੰਘ ਜੀ, ਤੁਸੀਂ ਏਅਰ ਤੇ ਹੋ। ਸਤਿ ਸ੍ਰੀ ਅਕਾਲ ਜੀ ਗੁਰਸਾਹਿਬ। ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਵੀਰੇ, ਇੰਨਾ ਵਧੀਆ ਤੁਸੀਂ ਸਾਰਾ ਕੁਛ ਕਰਦੇ ਹੋ ਜੀ ਹਰੇਕ ਮੁੱਦੇ ਤੇ ਜੀ, ਹਨਾ। ਪਰ ਮੈਂ ਵੀ ਉਹੀ ਤੁਹਾਡੀ ਗੱਲ ਨਾਲ ਸ਼ਾਮਿਲ ਹੋਣਾ ਹੈ ਜੀ, ਇੰਨਾ ਜ਼ੋਰ ਲਾਇਆ ਵੀਰੇ ਕੁਛ ਬੰਦਿਆਂ ਨੇ, ਹੁਣ ਉਹ ਕਿਵੇਂ ਸੋਹਣਗੇ ਲੱਗੂ ਸਿਰਾਣੇ ਨੂੰ ਸਿਰ ਉਹਨਾਂ ਦਾ ਕਿ ਨਹੀਂ, ਇੰਨਾ ਕੁਛ ਕਿਸਾਨ ਅੰਦੋਲਨ ਦੇ ਖਿਲਾਫ਼ ਬੋਲ ਕੇ, ਕਦੇ ਹੱਕ ਚ ਬੋਲ ਕੇ, ਕਿਸੇ ਪੱਤਰਕਾਰ ਆਲਰਾਊਂਡਰ ਹੀ ਬਣਿਆ ਫਿਰਦਾ ਜੀ, ਦੁਨੀਆਂ ਦੇ ਕਿਸ ਖਿੱਤੇ ਦੀ ਕਿਸੇ ਫੀਲਡ ਦੀ ਗੱਲ ਛੇੜ ਦੋ, ਉਹ ਕਦੇ ਕਹਿੰਦਾ ਟਰੱਕ ਡਰਾਈਵਰ ਚੌਰਸ ਰੋੜਦਾ, ਆਪ ਚੌਰਸ ਰੋੜੀ ਜਾਂਦਾ ਬੈਠਾ, ਉਹ ਸਾਡਾ ਬੰਦਾ ਜੀ, 6 ਬੰਦੇ ਭੇਜਦੇ ਟਰੈਕਟਰ ਵਾਲੇ ਲੈ ਕੇ, 1500 ਲੋਕ ਭੇਜਦੇ, ਕੋਈ ਸੁਮਨ ਕੁਆਲਿਸ ਭੇਜਦੇ, 46 ਟਰੈਕਟਰ ਵਾਲੀ ਕਾਹਨੂੰ ਭੇਜਿਆ ਉੱਥੇ,
ਇਹਨਾਂ ਕਿਸਾਨਾਂ ਦੀਆਂ ਨੇ ਜੜਾਂ ਵੱਡੀਆਂ ਦੋ ਤਿੰਨ ਵੀਰੇ ਤੁਹਾਡੇ ਕਹਿਣਾ ਗੋ ਕਾਲਰ ਉਹੀ ਜਿਵੇਂ ਇੱਕ ਬੰਦਾ ਕਹਿੰਦਾ ਗੰਨਾ ਖਾਈ ਜਾਂਦਾ ਗੂਗਲ ਕਰਕੇ ਕੁਆਂਟਲਾਂ ਟਲਾਂ ਵਾਲੀ ਟੀਮ ਨੂੰ ਪੌਂਡਾਂ ਚ ਦੱਸੀ ਜਾਂਦਾ ਵੀ ਇੰਨੇ ਲੈਬ ਲੈਣੀ ਚਾਹੀਦੀ ਇੰਨਾ ਪਾਣੀ ਪੈਣਾ ਚਾਹੀਦਾ ਉਹ ਸਮਝ ਨੀ ਵੀ ਤੁਸੀਂ ਠੀਕ ਆ ਤੁਸੀਂ ਭਲਾ ਨੀ ਕਰ ਸਕਦੇ ਹੱਕ ਚ ਨੀ ਬੋਲ ਸਕਦੇ ਯਾਰ ਇੱਕ ਟੀ ਆਰ ਪੀ ਪਿੱਛੇ ਆਪਦਾ ਪ੍ਰੋਗਰਾਮ ਚਲਾਉਣ ਪਿੱਛੇ ਇੰਨਾ ਤੁਸੀਂ ਉਹ ਬਜ਼ੁਰਗਾਂ ਨੂੰ ਬੁਰਾ ਬੋਲਿਓ ਹਰੇਕ ਚੀਜ਼ ਦੇ ਖਿਲਾਫ ਹੁਣ ਮਹਾਰਾਜਾ ਪੇਂਡੂ ਬਣ ਗਿਆ ਉਹਦਾ ਕਹਿੰਦਾ ਮਹਾਰਾਜੇ ਨੇ ਜਿਧਾਬਾ ਜੀ ਜਿਹੜਾ ਸੰਘਰਸ਼ ਜਿੱਤਿਆ ਉਹ ਵਰਗ ਬਜ਼ੁਰਗ ਬੈਠੇ ਨੇ 90-90 ਸਾਲ ਦੇ ਉਹਦੀਆਂ ਅੱਖਾਂ ਦੇਖੋ ਤੇ ਅਸੀਂ ਹੋਈਆਂ ਵਿੱਚ ਮਾਵਾਂ ਬਿਨਾਂ ਦੰਦਾਂ ਤੋਂ ਬੇਚਾਰੀਆਂ ਉਹ ਬੈਠੀਆਂ ਨੇ ਬੁੜੀਆਂ ਹੋਈਆਂ ਉਹਨਾਂ ਦੀ ਕੋਈ ਕੁਰਬਾਨੀ ਨੀ ਹੁਣ ਕੈਪਟਨ ਨੇ ਪੰਜਾਬੀ ਚਾੜ ਕੇ 8 ਦਿਨ ਘਰੋਂ ਬਾਹਰ ਨਿਕਲਿਆ ਉਹ ਹੁਣ ਕਹਿੰਦਾ ਹੁਣੇ ਸੰਘਰਸ਼ ਜਿਧਾਬਾ ਜੀ ਪਰ ਇੱਕ ਮੈਂ ਵੀਰੇ ਹੋਰ ਗੱਲ ਕਹਿਣਾ ਕਿਸਾਨ ਅੰਦੋਲਨ ਚ ਆਪਾਂ ਇੰਡੀਆ ਵਾਲਿਆਂ ਨੇ ਪੰਜਾਬੀਆਂ ਨੇ ਉਰੇ ਵੀ ਜਿਹੜੇ ਆਪਾਂ ਕੈਨੇਡਾ ਬੈਠੇ ਹਾਂ ਸਰੀ ਬੈਠੇ ਖੜ ਕਰ ਆਪਾਂ ਸਾਰੇ ਲੋਕਾਂ ਦਾ ਵਿਰੋਧ ਕੀਤਾ ਜਿਹੜਾ ਕਿਸਾਨ ਅੰਦੋਲਨ ਦੇ ਖਿਲਾਫ਼ ਬੋਲਿਆ ਆਪਾਂ ਕਦੇ ਪੰਪ ਬੰਦ ਕਦੇ ਜੀ ਉਹਦੇ ਸਿਮ ਸਿੱਟ ਕਦੇ ਕੁਛ ਸਿੱਟ ਉਹ ਬੰਦੜੇ ਇੰਨੀ ਝੰਡ ਕਰਦਾ ਜੀ ਉਹ ਕਾਲਰਾਂ ਦੀ ਵੀ ਜਿਹੜਾ ਬੰਦਾ ਕੋਈ ਹੱਥ ਚ ਬੋਲੂ ਉਹਦੀ ਲਾਈਨ ਵਿੱਚ ਕੱਟਦਾ ਪੁੱਠਾ ਬੋਲਦਾ ਹਨਾ ਜੀ ਹੋਰ ਸਾਰਾ ਕੁਛ ਕਰਕੇ ਉਹਨੂੰ ਬਾਈ ਕੱਟ ਕਿਸੇ ਨੇ ਨੀ ਕੀਤਾ ਆ ਵੀਰੇ ਹੁਣੀ ਮੈਨੂੰ ਜਿਹੜੇ ਪਹਿਲੇ ਕਾਲਰ ਨੇ ਸ਼ਾਇਦ ਮੈਂ ਜਾਣਦਾ ਹੈ ਨੀ ਆਵਾਜ਼ ਦਿਓ ਆਪਣੀ ਸਾਂਝ ਆ ਜੀ ਸਾਰਿਆਂ ਦੀ ਰੇਡੀਓ ਤੇ ਇਹਨਾਂ ਨੂੰ ਇਹ ਹਮੇਸ਼ਾ ਬੋਲਦੇ ਨੇ ਜੀ ਹੱਕ ਸੱਚ ਦੇ ਇਹਨਾਂ ਦੇ ਹਮੇਸ਼ਾ ਮੇਰੇ ਖਿਆਲ 80-90% ਕਾਲ ਵਿਚਾਲੇ ਇਕੱਠੇ ਜੀ ਹਮਰਾ ਇੰਨੇ ਇੰਨਾ ਟਾਈਮ ਬੈਠੇ ਵੀ ਇਹ ਮੈਨੂੰ ਨੀ ਸਮਝਦੇ ਵੀ ਕਿਸਾਨ ਅੰਦੋਲਨ ਦਾ ਸਭ ਨੇ ਵਿਰੋਧ ਸਭ ਦਾ ਵਿਰੋਧ ਕੀਤਾ ਆਪਾਂ ਨੇ ਤਾਂ ਕਿਸਾਨਾਂ ਦੇ ਖਿਲਾਫ਼ ਬੋਲਿਆ ਉਹਨੂੰ ਮੈਨੂੰ ਬੁੱਲ ਜਾਣ ਸੁੱਕ ਲੈਣ ਦਾ ਮੂੰਹ ਦਾ ਕੋਈ ਗੱਲ ਨੀ ਆਪੇ ਦੇਖੂ ਜੀ ਕੀ ਕੰਮ ਉਹਨੂੰ ਆਪਾਂ ਫਿਰ ਹੁਣ ਇਮੋਸ਼ਨਲ ਗੱਲ ਕਰਕੇ ਕਾਲਰਾਂ ਨੂੰ ਇਮੋਸ਼ਨਲ ਕਰਕੇ ਇੰਨੀਆਂ ਕਾਲਸ ਲੈਣੀਆਂ ਬੁਰਾ ਹਾਲ ਬਣ ਕੇ ਜਾ ਰਹੇ ਤੁਹਾਡਾ ਧੰਨਵਾਦ ਵੀਰੇ ਹੱਥ ਸੱਚ ਲਈ ਬੋਲਣ ਲਈ ਥੈਂਕ ਯੂ ਸੋ ਮੱਚ ਧੰਨਵਾਦ ਜੀ ਦੇਖੋ ਉਹ ਉਹ ਉੱਥੇ ਬੈਠੇ ਸੀ ਸਾਨੂੰ ਕੀ ਕਹਿੰਦੇ ਸੀ ਉੱਥੇ ਬੈਠੇ ਉਹ ਦੇਸ਼ ਤੋਂ ਅਸੀਂ ਦੂਰ ਬੈਠੇ ਹਾਂ ਦੇਸ਼ ਦੀਆਂ ਉੱਥੇ ਮਿਲਟਰੀ ਆ ਉਹਨਾਂ ਦੀ ਪੁਲਿਸ ਆ ਉਹਨਾਂ ਦੇ ਅਫੀਸਰ ਨੇ ਉਹ ਕੀ ਕਹਿੰਦੇ ਸੀ ਉਹਨਾਂ ਨੂੰ ਬੈਠੇ ਸੀ ਉਹ ਕਹਿੰਦੇ ਗੁਰੂ ਦਾ ਲੰਗਰ ਵਰਤਦਾ ਆ ਜਾਓ ਛਕ ਲਓ ਹੁਣ ਹੁਣ ਕਿਵੇਂ ਮੰਨ ਲਈ ਉਹਨੇ ਸਾਰੀ ਗੱਲ ਫਿਰ ਅਸੀਂ ਕਿੱਥੇ ਰਹਿ ਗਏ ਫਿਰ ਹੁਣ ਕੀ ਬਣੂਗਾ ਦੱਸੋ ਮੈਂ ਗੱਲ ਇਹ ਹੈ ਬਈ ਵਿਰੋਧ ਤਾਂ ਕਰੋ ਵਿਰੋਧ ਤਾਂ ਹੋਵੇ ਵਿਰੋਧ ਤਾਂ ਹੋਣੀ ਚਾਹੀਦੀ ਆ ਪਰ ਵਿਰੋਧ ਤਾਂ ਕੋਈ ਬੇਸ ਤਾਂ ਹੋਵੇ ਵਿਰੋਧ ਤਾਂ ਕਿੱਥੇ ਕਰਦੇ ਹੋ ਲਾਈਨ ਨੰਬਰ 2 ਹੈਰੀ ਸੰਧੂ ਜੀ ਤੁਸੀਂ ਏਅਰ ਤੇ ਹੋ ਹਾਂਜੀ ਬਾਈ ਜੀ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਸੀ ਦੇਖੋ ਜਿਹੜਾ ਇਹ ਜਿਹੜਾ ਮੋਰਚਾ ਆ ਇਹ ਕਿਸਾਨ ਜਥੇਬੰਦੀਆਂ ਦੇ ਕਰਕੇ ਸਿਰੇ ਚੜ ਗਿਆ ਜੇ ਇਹੀ ਮੋਰਚਾ ਕਿਸੇ ਵੀ ਸਿਆਸੀ ਆਗੂਆਂ ਧਾਰਮਿਕ ਦੇ ਹੱਥਾਂ ਚ ਹੁੰਦਾ ਤਾਂ ਇਹ ਮੋਰਚਾ ਸਿਰੇ ਨੀ ਚੜਨਾ ਸੀ ਜੀ ਇਹ ਬਹੁਤ ਸ਼ਾਬਾਸ਼ੀ ਵਾਲੀ ਗੱਲ ਹੈ ਲੋਕਾਂ ਦੇ ਸਾਥ ਦੇਣ ਦੀ ਔਰ ਕਿਸਾਨ ਜਥੇਬੰਦੀਆਂ ਦੇ ਉਦਾਂ ਆਮ ਤੌਰ ਤੇ ਆਪਣੇ ਰਵਾਇਤ ਹੈ ਵੀ ਮੋਸਟਲੀ ਲੋਕ ਕਿਸਾਨ ਜਥੇਬੰਦੀਆਂ ਨੂੰ ਗਾਲਾਂ ਹੀ ਕੱਢਦੇ ਰਹੇ ਪੰਜਾਬ ਵਿੱਚ ਜੇ ਇਹ ਸਿਆਸੀ ਪਾਰਟੀ ਹੱਥਾਂ ਚ ਮੋਰਚਾ ਹੁੰਦਾ ਮੋਰਚਾ ਸਿਰੇ ਨੀ ਚੜਨਾ ਸੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਧੰਨਵਾਦ ਜੀ ਧੰਨਵਾਦ ਜੀ ਵੀਰ ਜੀ ਧੰਨਵਾਦ ਦਿਓਲ ਸਾਹਿਬ ਲਾਈਨ ਨੰਬਰ 3 ਸਤਿ ਸ਼੍ਰੀ ਅਕਾਲ ਗੱਲ ਸਰ ਸਤਿ ਸ਼੍ਰੀ ਅਕਾਲ ਵੀਰ ਜੀ ਹਾਂਜੀ ਦੇਖੋ ਗੱਲ ਸਰ ਨੋ ਡਾਊਟ ਜੀ ਸਾਰਿਆਂ ਨੂੰ ਮੇਰੇ ਖਿਆਲ ਨਾਲ ਇਹ ਕਿਸਾਨ ਮੋਰਚੇ ਦੀ ਜਿਹੜੀ ਨੈਟਕ ਜਿੱਤ ਤਾਂ ਉਹ ਤਾਂ ਮੇਰੇ ਖਿਆਲ ਨਾਲ ਪਹਿਲਾਂ ਹੀ ਹੋ ਚੁੱਕੀ ਸੀਗੀ ਪਰ ਹਾਲੇ ਵੀ ਮੇਰੇ ਖਿਆਲ ਨਾਲ ਸਾਨੂੰ ਉਸ ਹਰ ਬੰਦੇ ਨੂੰ ਮੇਰੇ ਖਿਆਲ ਦੇ ਨਾਲ ਹਰ ਉਹ ਭਾਵੇਂ ਕਿਸਾਨ ਲੀਡਰ ਹੋਵੇ ਬੇਸ਼ੱਕ ਕੋਈ ਕੇਡਰ ਹੋਵੇ ਭਾਵੇਂ ਕਿਸੇ ਜਥੇਬੰਦੀ ਜਾਂ ਉਹ ਬੰਦੇ ਨੂੰ ਆਪਣੀ ਪੜਚੋਲ ਜ਼ਰੂਰ ਕਰਨੀ ਚਾਹੀਦੀ ਹੈ ਬਈ ਝੂਠ ਦੇ ਪ੍ਰੋਪੋਗੰਡੇ ਵਿੱਚ ਕਿਵੇਂ ਕਿਵੇਂ ਖੜਾ ਸਾਥ ਦਿੱਤਾ ਨਾ ਮੇਰਾ ਕਹਿਣ ਤੋਂ ਭਾਵ ਇਹ ਆ ਬਈ ਇੱਕ ਹਾਲੇ ਤੱਕ ਵੀ ਕਿਉਂਕਿ ਸੋਸ਼ਲ ਮੀਡੀਆ ਤੇ ਵੀ ਆਮ ਨਿਊਜ਼ਾਂ ਦੇ ਵਿੱਚ ਚੱਲੀ ਜਾਂਦਾ ਆ ਕਿਉਂਕਿ ਉਹ ਆਮ ਬੰਦੇ ਭਾਵੇਂ ਭੁੱਲ ਜਾਂਦੇ ਹੋਗੇ ਵੀ ਕਿਵੇਂ ਕੀ ਕੀਤਾ ਜਾਂ ਕਿੱਦਾਂ ਕੀਤਾ ਸਾਡੇ ਕੋਲ ਸਾਰੇ ਬੰਦੇ ਕੋਲ ਹਰ ਬੰਦੇ ਦਾ ਸਬੂਤ ਪ੍ਰੂਫ ਪਿਆ ਵੀ ਕਿਹੜੇ ਬੰਦੇ ਨੇ ਕੀ ਕਿੰਨੀ ਕਿੰਨੀ ਕਦੋਂ ਕਦੋਂ ਕੀਤਾ ਹੁਣ ਨੋ ਡਾਊਟ ਠੀਕ ਹੈ ਕਿਸਾਨ ਲੀਡਰਾਂ ਨੇ ਅਗਵਾਈ ਕੀਤੀ ਆ ਪਰ ਕਿਸਾਨ ਲੀਡਰਾਂ ਨੇ ਅਗਵਾਈ ਤੋਂ ਲੈ ਕੇ ਹੁਣ ਤੱਕ ਕੀ ਰੋਲ ਨਿਭਾਇਆ ਉਹ ਵੀ ਮੇਰਾ ਖਿਆਲ ਦਾ ਉਹਦਾ ਅਸੀਂ ਕ੍ਰਿਟਿਕਸ ਉਦੋਂ ਕਰਦੇ ਸੀਗੇ ਜਦੋਂ ਸਟੇਟ ਦੇ ਨੈਰੇਟਿਵ ਦੇ ਵਿੱਚ ਬੋਲਦੇ ਹੁੰਦੇ ਗੇ ਲੋਕਾਂ ਨੇ ਰੱਜ ਕੇ ਵਿਰੋਧ ਕੀਤਾ ਅੱਜ ਉਹੀ ਰਾਜੇਵਾਲ ਸਾਹਿਬ ਆ ਉਹ ਖੁਦ ਮੰਨ ਰਹੇ ਆ ਵੀ ਅਕਾਲ ਪੁਰਖ ਦੀ ਮਿਹਰ ਨਾਲ ਜਿੱਤਿਆ ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਆਮ ਸਧਾਰਨ ਬੰਦੇ ਨੂੰ ਵਿੱਚ ਬੈਠੇ ਨੂੰ ਵੀ ਪੁੱਛ ਲਓ ਵੀ ਅਗਲਾ ਕਹਿੰਦਾ ਵੀ ਅਕਾਲ ਪੁਰਖ ਦੀ ਫਤਿਹ ਵਾਹਿਗੁਰੂ ਪਰਮਾਤਮਾ ਦੀ ਉਹ ਸ਼ੁਕਰਾਨਾ ਕਰਦੇ ਆ ਪਰ ਤੁਸੀਂ ਦੇਖ ਲਓ ਵੀ ਇਹਨਾਂ ਨੇ ਬੇਸ਼ੱਕ 26 ਨਵੰਬਰ ਹੋਵੇ 26 ਜਨਵਰੀ ਹੋਵੇ ਹਰ ਇੱਕ ਬੰਦੇ ਨੂੰ ਕਿੱਦਾਂ ਕਿੱਦਾਂ ਨੀ ਮੰਨ ਲਓ ਜਿਹੜਾ ਬੰਦਾ ਕਹਿੰਦਾ ਹੈ ਕਿਉਂਕਿ ਕੁਛ ਬੰਦਿਆਂ ਦਾ ਆਪਣੇ ਆਪਣੇ ਪੱਖ ਤੋਂ ਮੋਰਚਾ ਲੜ ਰਹੇ ਹੁੰਦੇ ਜਿਹੜੇ ਬੰਦਿਆਂ ਨੇ ਪੰਜਾਬ ਦੇ ਇਤਿਹਾਸ ਨੂੰ ਜਾਣਦੇ ਆ ਸਟੇਟ ਦੇ ਢਾਂਚੇ ਨੂੰ ਸਮਝਦੇ ਜਾਂ ਦੁਨੀਆ ਦੇ ਇਤਿਹਾਸ ਨੂੰ ਮੰਨ ਲਓ ਜਿਹੜਾ ਨਿਊ ਵਰਲਡ ਆਰਡਰ ਵਗੈਰਾ ਜਾਂ ਹੋਰ ਚੀਜ਼ਾਂ ਚੱਲਦੀਆਂ ਉਹਨਾਂ ਨੂੰ ਇਹ ਪਤਾ ਵੀ ਇਹ ਸਮੱਸਿਆ ਮੋਦੀ ਨੀ ਹੈਗੀ ਇਹ ਸਮੱਸਿਆ ਸਟੇਟ ਦਾ ਢਾਂਚਾ ਆ ਇਹਦੇ ਵਿੱਚੋਂ ਹੱਲ ਕੱਢਣਾ ਚਾਹੀਦਾ ਜਿਹੜਾ ਅੱਜ ਵੀ ਲੋਕਾਂ ਨੂੰ ਪਤਾ ਨੀ ਹੈਗਾ ਵੀ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ ਉਹ ਇੱਕ ਮੇਰੇ ਖਿਆਲ ਨਾਲ ਵੀ ਨਿਰਾਸ਼ਾ ਵੀ ਕਹਿ ਸਕਦੇ ਜਾਂ ਕਿੱਦਾਂ ਕਿਉਂਕਿ ਉਹ ਸੋਲੂਸ਼ਨ ਤਾਂ ਹੀ ਨਿਕਲਾਂਗਾ ਜੇ ਇਹ ਸਮੁੱਚੇ ਮੋਰਚੇ ਵਿੱਚ ਉਹਨਾਂ ਸਮੱਸਿਆਵਾਂ ਨੂੰ ਸੰਬੋਧਨ ਹੋਇਆ ਜਾਂਦਾ ਉਹਨੂੰ ਕਿਸੇ ਨੇ ਕਿਸਾਨ ਲੀਡਰ ਨੇ ਨਹੀਂ ਸੰਬੋਧਨ ਹੋਏ ਇਹ ਮੈਂ ਤਾਂ ਗੱਲ ਕਹਿ ਰਿਹਾ ਵੀ ਅੱਜ 26 ਆਪਾਂ 10 ਦਸੰਬਰ ਆ ਸਾਰਿਆਂ ਨੂੰ ਪਤਾ ਮਨੁੱਖੀ ਅਧਿਕਾਰਾਂ ਦਾ ਦਿਨ ਆ ਪਿਛਲੇ ਸਾਲ ਇਸੇ ਦਿਨ ਉਸੇ ਅਗਰਾਹਾਂ ਨੇ
ਕਹਿੰਦੇ ਕਿ ਤਿੰਨ ਕਾਨੂੰਨਾਂ ਲਈ ਲੜ ਰਹੇ ਉਹਨਾਂ ਨੇ ਉਹ ਆਪਣੇ ਕੇਡਰ ਨੂੰ ਉਹ ਬੰਦੇ ਜਿਹੜੇ ਕਿਸਾਨ ਸੰਘਰਸ਼ ਦਾ ਹੱਕ ਨੀ ਮੰਨ ਲਓ ਹਿੱਸਾ ਵੀ ਨੀ ਸੀ ਉਹਨਾਂ ਦੀਆਂ ਤਸਵੀਰਾਂ ਹੱਥ ਦੇ ਵਿੱਚ ਫੜਾ ਕੇ ਉਹ ਮੰਨ ਲਓ ਬੀਬੀਆਂ ਨੂੰ ਵਿਚਾਰੀਆਂ ਬਿਠਾ ਲਿਆ ਜਦੋਂ ਕਿ ਪੰਜਾਬ ਦੇ ਕਿਸੇ ਵੀ ਬੰਦੇ ਦੀ ਤਸਵੀਰ ਉਹਨਾਂ ਦੇ ਹੱਥ ਚ ਨਹੀਂ ਸੀਗੀ ਜਿਹੜੇ ਜੇਲ੍ਹਾਂ ਚ ਬੈਠੇ ਜਾਂ ਜਵਾਬਾਂ ਲੱਗਿਆ ਜਾਂ ਕਿੱਦਾਂ ਮੇਰਾ ਕਹਿਣ ਤੋਂ ਭਾਵ ਵੀ ਹੁਣ 26 ਜਨਵਰੀ ਨੂੰ ਉਹ ਵਿਚਾਰਾ ਨਵਰੀਤ ਸਿੰਘ ਆ ਉਹਦੇ ਬਾਰੇ ਮੰਨ ਲਓ ਸਟੇਟ ਨੇ ਤਾਂ ਕੀ ਲੈਣਾ ਹੈਗਾ ਨਾ ਕਿਸਾਨ ਸੰਘ ਇਹਨਾਂ ਦੇ ਆਗੂਆਂ ਨੇ ਨੀ ਕੋਈ ਲਿਆ ਬਾਅਦ ਚ ਖਹਿਰਾ ਸਾਹਿਬ ਜਾਂ ਕੁਛ ਜਥੇਬੰਦੀਆਂ ਨੇ ਅੱਗੇ ਹੋ ਕੇ ਉਹ ਲਿਆ ਇਨੀਸ਼ੀਏਟਿਵ ਉਹ ਬਾਅਦ ਚ ਉਹਦੇ ਬਾਬੇ ਨੂੰ ਵਿਚਾਰੇ ਨੂੰ ਕਿੱਦਾਂ ਇਹਨਾਂ ਨੇ ਸਟੇਜ ਦੇ ਉੱਤੋਂ ਭੰਡਿਆ ਜਾਂ ਉਹ ਕਿਸਾਨ ਸੰਘਰਸ਼ ਕਮੇਟੀ ਦੇ ਵਿੱਚ ਕਿੱਦਾਂ ਇਹਨਾਂ ਨੇ 3-4 ਦਿਨ ਜਦੋਂ ਕੱਢਿਆ ਮੇਰੇ ਖਿਆਲ ਨਾਲ ਸਾਰੀਆਂ ਚੀਜ਼ਾਂ ਮੇਰੇ ਖਿਆਲ ਨਾਲ ਅਸੀਂ ਵੀ ਕਲਮਬੱਧ ਕੀਤੀਆਂ ਚੀਜ਼ਾਂ ਜੀ ਕੋਸ਼ਿਸ਼ ਕਰਾਂਗੇ ਵੀ ਡਾਕੂਮੈਂਟਰੀ ਬਣਾਉਣ ਦੀ ਕਿਹੜੇ ਕਿਹੜੇ ਬੰਦੇ ਨੇ ਕਿਹੜਾ ਕਿਹੜਾ ਰੋਲ ਨਿਭਾਇਆ ਵੀ ਕੁਝ ਬੰਦਿਆਂ ਨੂੰ ਹਾਲੇ ਵੀ ਨੈਰੇਟਿਵ ਸਿਰਜਿਆ ਜਾ ਰਿਹਾ ਵੀ ਕਿਸਾਨ ਜਥੇਬੰਦੀਆਂ ਕਰਕੇ ਨਹੀਂ ਜੇ ਕਿਸਾਨ ਜਥੇਬੰਦੀਆਂ ਜੱਡੀ ਜ਼ਰੂਰਤ ਹੁੰਦੀ ਹੈ ਨਾ ਤਾਂ ਉਹ ਪੰਜਾਬ ਤੋਂ ਹੀ ਆਪਣੀ ਅਗਵਾਈ ਕਬੂਲਦੀਆਂ ਉਹਨਾਂ ਨੂੰ ਧੱਕ ਕੇ ਲਗਾਏ ਗਏ ਆ ਉਹ ਸਾਰੇ ਸਬੂਤ ਮੌਜੂਦ ਆ ਵੀ ਜਦੋਂ ਰਾਜੇਵਾਲ ਸਾਹਿਬ ਸ਼ੰਭੂ ਤੇ ਜਾਣ ਤੋਂ ਨਾਂਹ ਕਰਦੇ ਸੀਗੇ ਅਗਰਾਹਾਂ ਸਾਹਿਬ ਉੱਥੋਂ ਕਨੌਰੀ ਤੋਂ ਜਾਣ ਤੋਂ ਨਾਂਹ ਕਰਦੇ ਸੀਗੇ ਇਹਨਾਂ ਨੂੰ ਕਿਹੜੀ ਤਾਕਤ ਨੇ ਧੱਕ ਕੇ ਲਗਾਇਆ ਜਦੋਂ ਉੱਥੇ ਪਹੁੰਚੇ ਜਗਿੰਦਰ ਯਾਦਵ ਅਗਰਾਹਾਂ ਤੇ ਰਾਜੇਵਾਲ ਕਹਿੰਦਾ ਹੈਗਾ ਬਰਾੜੀ ਵਿੱਚ ਬਹਿਣਾ ਕਿਉਂਕਿ ਸਟੇਟ ਕਹਿੰਦੀ ਕਿ ਬਰਾੜੀ 'ਚ ਬੈਠੋ ਉੱਥੇ ਬਿਠਾ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਪਈਆਂ ਮੈਂ ਤਾਂ ਕਹਿੰਦਾ ਵੀ ਹਾਲੇ ਵੀ ਜੇ ਮਾੜੀ ਮੋਟੀ ਅਸੀਂ ਚਾਹੁੰਦੇ ਵੀ ਅਸੀਂ ਕਿਸਾਨ ਸੰਘਰਸ਼ ਦੀ ਹਮਾਇਤ ਕਰਦੇ ਸੀਗੇ ਉਹਨਾਂ ਤੱਥਾਂ ਨੂੰ ਘੋਖ ਵਿਚਾਰ ਕੇ ਉਹ ਸੱਚ ਦੇ ਨਾਲ ਖੜੀਏ ਅਦਰਵਾਈਜ਼ ਉਹ ਚੀਜ਼ਾਂ ਤੁਸੀਂ ਜੋ ਮਰਜ਼ੀ ਕਹਿ ਲਓ ਵੀ ਮੇਰੇ ਖਿਆਲ ਨਾਲ ਸਾਰਿਆਂ ਨੂੰ ਪਤਾ ਹੈ ਕਿਹੜੇ ਕਿਹੜੇ ਨੇ ਕੀ ਰੋਲ ਨਿਭਾਇਆ ਇੱਥੇ ਜਿੱਦਾਂ ਅਸੀਂ ਕੇਡਰ ਬਣ ਕੇ ਜਾਂ ਟੂਡੋ ਹੋਣਾ ਦਾ ਇੱਥੇ ਵਰਤਾਨ ਸਿਰ ਜਿਹਦੇ ਹੁੰਦੇ ਆ ਵੀ ਜਾਂ ਕਿੱਦਾਂ ਉਹੀ ਉੱਥੇ ਵੀ ਬਹੁਤ ਵਧੀਆ ਰੋਲ ਲੋਕਾਂ ਨੇ ਆਪਣਾ ਆਪਣਾ ਇਸ ਤਰ੍ਹਾਂ ਦਾ ਪੇਸ਼ ਕੀਤਾ ਤੇ ਮੇਰੇ ਖਿਆਲ ਨਾਲ ਠੀਕ ਹੈ ਜੀ ਬਾਕੀ ਤੌਰ ਤੇ ਤਾਂ ਓਕੇ ਆ ਵੀ ਇਹਦੇ ਵਿੱਚ ਕਾਲਪੁਰ ਨੇ ਸਾਰਿਆਂ ਦੀ ਰੱਖ ਲਈਏ ਪੱਤ ਪਰ ਜ਼ਰੂਰ ਆਪਣੇ ਅੰਦਰ ਘੋਖ ਮਾਰ ਵੀ ਅਸੀਂ ਕਿਹੜੇ ਕਿਹੜੇ ਵੇਲੇ ਝੂਠ ਦੇ ਨਾਲ ਖੜੇ ਆ ਤੇ ਮੈਂ ਕਹਿੰਦਾ ਵੀ ਜੇ ਇੱਥੇ ਹਾਲੇ ਵੀ ਜੇ ਕਿਸੇ ਦਾ ਹੋਵੇ ਮੈਂ ਪਰਸਨਲ ਤੌਰ ਤੇ ਕਹਿੰਦਾ ਵੀ ਜੇ ਕਿਸੇ ਨੂੰ ਹੋਵੇ ਵੀ ਮੇਰੇ ਕੋਲ ਵੀ ਸਾਰੇ ਤੱਥ ਸਬੂਤ ਆ ਵੀ ਅਸੀਂ ਕਦੇ ਅਸੀਂ ਤਾਂ ਕਰਦਾਰਾਂ ਨੂੰ ਕਦਰ ਕਰਦੇ ਆ ਵੀ ਨੈਤਿਕਤਾ ਦੀ ਬੰਦੇ ਦੀ ਕਦਰ ਕਰਦੇ ਆ ਪਰ ਫਿਰ ਵੀ ਕਈਆਂ ਨੂੰ ਵਹਿਮ ਹੁੰਦਾ ਵੀ ਨਹੀਂ ਫਲਾਨੇ ਨੇ ਆਹ ਕੀਤਾ ਵੀ ਮੈਂ ਤਾਂ ਕਹਿੰਦਾ ਵੀ ਉਹ ਕਦੇ ਵੀ ਇਹਨਾਂ ਚੀਜ਼ਾਂ ਦੇ ਨਾਲ ਬੈਠ ਕੇ ਦੇਖ ਸਕਦਾ ਵੀ ਭਾਈ ਕੌਣ ਕਿੱਥੇ ਕਿੱਦਾਂ ਰਿਹਾ ਮੋਰਚੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਡਾਕੂਮੈਂਟਰੀ ਜਦੋਂ ਬਣੀ ਤੁਹਾਨੂੰ ਦਿਖਾ ਜ਼ਰੂਰ ਦੱਸਾਂਗੇ ਧੰਨਵਾਦ ਜੀ ਜੀ ਧੰਨਵਾਦ ਗੁਰਮੁਖ ਸਿੰਘ ਦਿਓਲ ਗੱਲਬਾਤ ਪਾਲ ਜੀ ਲਾਈਨ ਨੰਬਰ 4 ਹੈਲੋ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਜੀ ਹਾਂਜੀ ਬਾਈ ਮੈਂ ਕਹਿੰਦਾ ਜਦੋਂ ਚੰਗਾ ਆਊਟਕਮ ਹੋਵੇ ਜਿਹੜਾ ਲੇਮੈਨ ਹੈਗਾ ਉਹਨੂੰ ਤਾਂ ਮੈਂ ਖਿਆਲ ਇੱਦਾਂ ਹੀ ਹੁੰਦਾ ਵੀ ਪਰਮਾਤਮਾ ਨੇ ਸਾਰਿਆਂ ਦੇ ਵੀ ਆਪਣੀ ਉਹ ਵੀ ਬਖਸ਼ਿਸ਼ ਕੀਤੀ ਹੈਗੀ ਜਿੰਨਾ ਜਿੰਨਾ ਕਿਸਾ ਹਿੱਸਾ ਮੰਨਦਾ ਸੀ ਉਹਨੇ ਪਾਇਆ ਚਾਹੇ ਕਿਸੇ ਨੇ ਵਿਰੋਧ ਕੀਤਾ ਉਹਦਾ ਵੀ ਮੇਰਾ ਖਿਆਲ ਪਰਮਾਤਮਾ ਵੱਲੋਂ ਸੀਗਾ ਹੋਊਗਾ ਹਨਾ ਤੇ ਬਾਕੀ ਜਿਹਨੇ ਜਿਹਨਾਂ ਦੇ ਇੰਟਰਸਟ ਹੁੰਦੇ ਉਹਨਾਂ ਨੇ ਕਿਸੇ ਨੇ ਕੈਪਟਨ ਨੂੰ ਹਾਈਪ ਕਰਨਾ ਕਿਸੇ ਨੇ ਬੀਜੇਪੀ ਨੂੰ ਕਿਸੇ ਨੇ ਅਕਾਲੀ ਦਲ ਨੂੰ ਤਾਂ ਉਹਨਾਂ ਦੇ ਚਲੋ ਆਪਣੇ ਆਪਣੇ ਹੈਗੇ ਏਜੰਡੇ ਹਨ ਤੇ ਬਾਕੀ ਜਿਹੜੇ ਮੇਰਾ ਖਿਆਲ ਮੈਂ ਕਹਿਣਾ ਚਾਹੁੰਦਾ ਜਿਹੜਾ ਵੀ ਹੁਣ ਵੀ ਜਿਹੜੇ ਸੋਸ਼ਲ ਵੀ ਮੇਰਾ ਖਿਆਲ ਆਪਾਂ ਨੂੰ ਕਿਸਾਨਾਂ ਨੂੰ ਜਿਹੜਾ ਸੋਸ਼ਲ ਜਿਹੜਾ ਕਿਓਸ ਪੈਦਾ ਹੋ ਰਿਹਾ ਉਹਦੇ ਬਾਰੇ ਵੀ ਮੇਰਾ ਖਿਆਲ ਸਟੈਂਡ ਲੈਣਾ ਚਾਹੀਦਾ ਤੇ ਜਿਹੜੇ ਆਪਣੇ ਕਮਿਊਨਿਸਟ ਆ ਜਾਂ ਹੋਰ ਆ ਜਿਹੜੇ ਇਹਨਾਂ ਨੂੰ ਵੀ ਮੇਰਾ ਖਿਆਲ ਮੌਕਾ ਮਿਲ ਗਿਆ ਇਸ ਪਰਮਾਤਮਾ ਵੱਲੋਂ ਵੀ ਇਹਨਾਂ ਨੇ ਵੀ ਚੰਗਾ ਰੋਲ ਪਲੇ ਕੀਤਾ ਜੇ ਉਹ ਮੇਰਾ ਖਿਆਲ ਜੇ ਬੀਜੇਪੀ ਅਪੋਜੀਸ਼ਨ ਹੁੰਦੀ ਉਹ ਵਿਰੋਧ ਕਰਦੀ ਹੁੰਦੀ ਕਾਂਗਰਸ ਆਪਣੀ ਹੁੰਦੀ ਉਹ ਪਾਵਰ ਦੇ ਵਿੱਚ ਹੁੰਦੀ ਜਿਵੇਂ 80s ਦੇ ਵਿੱਚ ਰਿਲੀਜੀਅਸ ਜਿਹੜੇ ਜਦੋਂ ਆਪਣਾ ਇਹਨਾਂ ਫੋਰਸਾਂ ਨੇ ਰਿਲੀਜੀਅਸ ਟੈਰੋਰਿਜ਼ਮ ਪੈਦਾ ਕੀਤਾ ਰਹੇ ਫਿਰ ਮੇਰਾ ਨਹੀਂ ਖਿਆਲ ਵੀ ਜਿਹੜਾ ਕਮਿਊਨਿਸਟ ਆ ਉਹਨਾਂ ਨੂੰ ਮੇਰਾ ਖਿਆਲ ਬੀਜੇਪੀ ਦੇ ਨਾਲ ਜਾਂ ਹੋਰ ਜਿਹੜੇ ਰਿਲੀਜੀਅਸ ਬੇਸ ਜਿਹੜੀ ਸਟੈਲੀਫੈਂਟ ਆ ਉਹਨਾਂ ਨਾਲ ਨਹੀਂ ਸੀ ਖੜਨਾ ਰਾਈਟ ਉਹਨਾਂ ਨੂੰ ਫਿਰ ਵੀ ਮੇਰਾ ਖਿਆਲ ਸ਼ਾਇਦ ਦੂਜੇ ਪਾਸੇ ਇਹਨਾਂ ਦੇ ਵੀ ਪਰਮਾਤਮਾ ਵੱਲੋਂ ਬਖਸ਼ ਹੋਈ ਹੈ ਕਿ ਹੋਪ ਵੀ ਇਹ ਵੀ ਆਪਦੀ ਝੋਲੀ ਪਾਉਣ ਤੇ ਉਹ ਆਪਦਾ ਮਾੜਾ ਮੋਟਾ ਵੀ ਆਪਦਾ ਮਾਇੰਡ ਚੇਂਜ ਕਰ ਮੈਂ ਇਹੀ ਕਹਿਣਾ ਚਾਹੁੰਦਾ ਧੰਨਵਾਦ ਜੀ ਧੰਨਵਾਦ ਜੀ ਤਾਂ ਹਰਨੇਕ ਸਿੰਘ ਵੱਡੀ ਗੱਲ ਇਹ ਆ ਵੀ ਧਰਮ ਵਾਲੇ ਪਾਸਿਓਂ ਅਗਰਾਹਾਂ ਦਾ ਜਿਹੜਾ ਦਾੜੀ ਕੇਸ ਰੱਖ ਕੇ ਤੇ ਧਰਮ ਵਾਲੇ ਪਾਸਿਓਂ ਨੂੰ ਤੰਗੀ ਹੋਣੀ ਜਿਹੜੀ ਜਕਾਰਿਆਂ ਤੇ ਤੰਗੀ ਹੋਣੀ ਲੰਗਰਾਂ ਤੇ ਤੰਗੀ ਹੋਣੀ ਨਾਲੇ ਛੱਕਦੇ ਵੀ ਉਹੀ ਦਾ ਦਿੱਲੀ ਤੋਂ ਪਿੱਛੇ ਬਹਿ ਜਾਣਾ ਪੈਰ ਗੱਡ ਲੈਣੇ ਗਾਹਾਂ ਨੂੰ ਨੀ ਜਾਣਾ ਵਕਤਰ ਵਕਤ ਕਰਦੇ ਤਾਂ ਰਹੇ ਕੋਈ ਬਾਹਰ ਆ ਕੇ ਕਰਦੇ ਰਹੇ ਕੋਈ ਅੰਦਰੋਂ ਕਰਦੇ ਰਹੇ ਪਰ ਉਸ ਕੰਸੈਪਟ ਤੋਂ ਪਰਾ ਨਹੀਂ ਹੋ ਸਕਦੀ ਜਿਹਦੇ ਜੇ ਲੰਗਰ ਦੀ ਗੱਲ ਹੋਊ ਫਿਰ ਲੰਗਰ ਦੀ ਕਿਹਦਿਆਂ ਦੀ ਗੱਲ ਕਰੋਗੇ ਜਕਾਰੇ ਦੀ ਗੱਲ ਹੋਊ ਜਕਾਰਾ ਕਿਹਦਾ ਰਹਿ ਗਿਆ ਫਿਰ ਉਹ ਚੜ੍ਹਦੀ ਕਲਾ ਦੀ ਜੇ ਗੱਲ ਕਰੋਗੇ ਤਾਂ ਚੜ੍ਹਦੀ ਕਲਾ ਕਿਹਦੀ ਆ ਫਿਰ ਉਹ ਬਾਕੀ ਧਰਮ ਹਰ ਇੱਕ ਦਾ ਜਿੰਨਾ ਕੁ ਅਗਲੇ ਨੇ ਮੰਨਣਾ ਉਹ ਮੰਨ ਸਕਦਾ ਜਿੱਤ ਹੋਈ ਹੈ ਇਹ ਬਹੁਤ ਵੱਡੇ ਮਾਣ ਦੀ ਗੱਲ ਹੈ ਅੱਗੇ ਕੀ ਹੋਊ ਇਹ ਪੰਜਾਬ ਦੇ ਲੋਕ ਵੀ ਸੋਚਣ ਵੋਟਾਂ ਸਿਆਣਪ ਨਾਲ ਪਾਉਣ ਸੋਮਵਾਰ ਤੱਕ ਇਜਾਜ਼ਤ ਦੇ ਦਿਓ ਇੱਕ ਸਾਡੇ ਕਿਸਾਨੀ ਨਾਲ ਲੱਗਦਾ ਗੀਤ
ਤੁਹਾਨੂੰ ਸੁਣਾਉਂਦਾ। ਰੱਬ ਰਾਖਾ।